ਥੈਂਕ ਯੂ ਜੀ ਬਲਜੀਤ ਸਿੰਘ ਜੀ। ਸ਼ੀਬਾ ਰਾਤੀ ਬਹੁਤ ਉੱਪਰ ਗਿਆ। ਸ਼ੀਬਾ ਆਈ ਥਿੰਕ ਇਟ ਗੋਜ਼ ਅਪ 20-24% ਆਈ ਥਿੰਕ ਲਾਸਟ ਨਾਈਟ। ਟੂ ਬੀ ਓਨੈਸਟ ਸ਼ੀਬਾ ਸਿਰਫ ਇਹ ਸਿਰਫ ਪੰਪ ਹੋ ਰਿਹਾ ਸਿੰਪਲੀ ਬਾਏ ਦ ਇਨਫਲੂਐਂਸਰਸ। ਠੀਕ ਠਾਕ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਸਾਰੇ? ਨੈਚੁਰਲ ਗੈਸ ਤਾਂ ਹਾਲੇ ਡਿਮਾਂਡ ਵਧਣੀ ਸ਼ੁਰੂ ਹੋਈ ਆ। ਹਾਲੇ ਤਾਂ ਸਿਆਲ ਸ਼ੁਰੂ ਹੋਣੇ ਆ। ਨੈਚੁਰਲ ਗੈਸ ਤਾਂ ਹਾਲੇ ਬਹੁਤ ਮਹਿੰਗੀ ਹੋਣੀ ਆ। ਜਿੰਨੀ ਜ਼ਿਆਦਾ ਡਿਮਾਂਡ, ਸਪਲਾਈ ਘੱਟ ਆ। ਰਸ਼ੀਆ ਵਾਲੇ ਪੂਰਾ ਬਦਲਾ ਲੈ ਰਹੇ ਆ ਯੂਰਪ ਤੋਂ, ਸੋ ਆਪਣੇ ਕੰਮ ਕਰਾਉਣ ਲਈ। ਸੋ ਇਹ ਟਾਈਮ ਹੁੰਦਾ ਜਿਹੜੀਆਂ ਕੰਪਨੀਆਂ ਨੈਚੁਰਲ ਰਿਸੋਰਸਿਸ ਪ੍ਰੋਡਿਊਸ ਕਰਦੀਆਂ ਉਹ ਬਲੈਕਮੇਲ ਕਰਦੀਆਂ ਦੂਜੀਆਂ ਡਿਵੈਲਪਡ ਕੰਟਰੀਜ਼ ਨੂੰ, ਕਿਉਂਕਿ ਜਿਹੜੀਆਂ ਵੀ ਯੂਰਪੀਅਨ ਦੀਆਂ ਯੂਰਪ ਦੀਆਂ ਜਿੰਨੀਆਂ ਵੀ ਸਾਰੀਆਂ ਮੋਸਟਲੀ ਕੰਟਰੀਆਂ ਦੇ ਡੋਂਟ ਪ੍ਰੋਡਿਊਸ 100% ਆਫ ਦੇਅਰ ਓਨ ਗੈਸ। ਤਾਂ ਉਹਦੇ ਨਾਲ ਫਿਰ ਇਹ ਲੋਕੀ ਜਿਹੜੇ ਆ ਫਾਇਦਾ ਚੁੱਕਦੇ ਆ। ਠੀਕ ਠਾਕ ਜੀ, ਤੁਸੀਂ ਸੁਣਾ ਕਿੱਦਾਂ? ਹਾਂਜੀ, ਬਿਗਨਰਸ ਦੀ ਹੈਲਪ ਮੈਂ ਡੈਫੀਨਿਟਲੀ ਤਾਂ ਹੀ ਤਾਂ ਚੈਨਲ ਬਣਾਇਆ ਜੀ ਆਪਣਾ। ਤੁਸੀਂ YouTube ਤੇ ਜਾ ਕੇ ਦੇਖ ਸਕਦੇ ਆ ਪਹਿਲੀਆਂ ਵੀਡੀਓਜ਼ ਜਿਹੜੀਆਂ ਸਟਾਰਟ ਦੇ ਵਿੱਚ ਮੈਂ ਉਹਦੇ ਉੱਤੇ ਬਣਾਇਆ ਹੋਇਆ ਕਿ ਕਿੱਦਾਂ ਸ਼ੇਅਰ ਬਾਏ ਕਰਨਾ, ਕਿੱਦਾਂ ਡਿਸੀਜ਼ਨ ਬਣਾਉਣਾ ਸ਼ੇਅਰ ਬਾਏ ਕਰਨ ਲਈ, ਫਰੈਕਸ਼ਨ ਆਫ ਸ਼ੇਅਰਸ, ਫੁੱਲ ਸ਼ੇਅਰਸ ਵੇਚਣੇ ਕਿੱਦਾਂ ਆ। ਤਾਂ ਓਬਵੀਅਸਲੀ ਕਿ ਮੈਂ ਟ੍ਰੇਡ 212 ਯੂਜ਼ ਕਰਦਾ, ਪਰ ਮੋਸਟ ਆਫ ਦੇ ਜਿਹੜੇ ਪਲੈਟਫਾਰਮਸ ਹੁੰਦੇ ਆ ਫੰਡਾਮੈਂਟਲ ਸੇਮ ਹੁੰਦਾ ਸਾਰਿਆਂ ਦਾ। ਸੋ ਇਹੀ ਆ ਕਿ ਬਿਗਨਰਸ ਨੂੰ ਮੈਂ ਹਰ ਰੋਜ਼ ਤਾਂ ਨਹੀਂ ਵੀਡੀਓ ਬਣਾ ਸਕਦਾ, ਪਰ ਪਲੀਜ਼ ਗੋ ਐਂਡ ਹੈਵ ਅ ਲੁੱਕ। ਪੁਰਾਣੀਆਂ ਵੀਡੀਓ ਦੇਖਿਆ ਕਰੋ। ਉਹਦੇ 'ਚ ਮੈਂ ਸਾਰੀਆਂ ਸਟੈਪ ਬਾਏ ਸਟੈਪ ਈਵਨ ਟਿਕਟੋਕ ਤੇ ਵੀ ਤੇ YouTube ਤੇ ਵੀ ਮੈਂ ਸਟੈਪ ਬਾਏ ਸਟੈਪ ਕਾਫੀ ਵੀਡੀਓਜ਼ ਬਣਾ ਕੇ ਰੱਖੀਆਂ ਹੋਈਆਂ ਆ। ਅੱਜ ਆਪਾਂ ਜਿਹੜੀ ਮੇਨ ਗੱਲ ਕਰਨੀ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, YouTube ਵਾਲਿਓ ਵੀ। ਅੱਜ ਆਪਾਂ ਜਿਹੜੀ ਸਾਰਿਆਂ ਨੂੰ ਮੇਨ ਗੱਲ ਕਰਨੀ ਆ ਇਹੀ ਆ ਮੇਨਲੀ ਕਿ ਕਿੱਦਾਂ ਜਿਹੜੀਆਂ ਕੰਪਨੀ ਦੀਆਂ ਅਰਨਿੰਗਸ ਆ। ਕਾਫੀ ਲੋਕੀ ਇਹ ਬਾਰ-ਬਾਰ ਪੁੱਛਦੇ, ਮੈਂ ਪਹਿਲਾਂ ਵੀ ਵੀਡੀਓ ਬਣਾਈਆਂ ਸੀਗੀਆਂ ਕਿ ਕੰਪਨੀ ਦੀਆਂ ਅਰਨਿੰਗਸ ਜਿਹੜੀਆਂ ਹੁੰਦੀਆਂ ਆ। ਹੈਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰੇ ਜਾਣੇ ਆਟੋਮੈਟਿਕਲੀ ਹੈਲੋ ਲੈ ਲਿਆ ਕਰੋ ਮੇਰੇ ਤੋਂ। ਮੈਂ ਇਕੱਲੇ ਦੀ ਹੈਲੋ ਤਾਂ ਨਹੀਂ ਪੜ੍ਹ ਸਕਦਾ ਪਲੀਜ਼। ਲੈਟਸ ਆਪਾਂ ਜਿਹੜੀ ਚੀਜ਼ ਮੇਨ ਦੀ ਆਪਾਂ ਗੱਲ ਕਰਦੇ ਆ ਤਾਂ ਇਹੀ ਆ ਕਿ ਜਿਹੜੀ ਕੰਪਨੀ ਦੀਆਂ ਅਰਨਿੰਗਸ ਹੁੰਦੀਆਂ, ਜਦੋਂ ਕੰਪਨੀ ਦੀ ਕੋਈ ਵੀ ਰਿਪੋਰਟ ਆਉਂਦੀ ਆ, ਐਵਰੀ ਕੁਆਰਟਰ ਆਉਂਦੀ ਆ। 4 ਕੁਆਰਟਰ ਸਾਲ ਦੇ ਹੁੰਦੇ ਤੇ 4 ਵਾਰੀ ਅਰਨਿੰਗ ਰਿਪੋਰਟਸ ਆਉਂਦੀਆਂ। ਤੇ ਉਹ ਜਿਹੜੀਆਂ ਅਰਨਿੰਗ ਰਿਪੋਰਟਸ ਹੁੰਦੀਆਂ ਡਿਪੈਂਡ ਕਰਦਾ ਹੁੰਦਾ ਈਚ ਕੰਪਨੀ ਦੀ ਡਿਫਰੈਂਟ ਈਚ ਕੰਪਨੀ ਦੀ ਡਿਫਰੈਂਟ ਡੇਟ ਹੁੰਦੀ ਆ, ਡਿਫਰੈਂਟ ਮੰਥ ਹੁੰਦਾ ਜਦੋਂ ਕੰਪਨੀ ਆਪਣੀ ਅਰਨਿੰਗ ਲਾਂਚ ਕਰਦੀ ਆ। ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਮੇਨ ਚੀਜ਼ ਫੋਕਸ ਕਰਨ ਲਈ ਹੁੰਦੀ ਆ, ਅਰਨਿੰਗ ਸੀਜ਼ਨ ਕੱਲ੍ਹ ਲਈ ਇੰਪੋਰਟੈਂਟ ਆ। ਜਿਹੜੇ ਨਿਊ ਕਮਰਸ ਆ ਉਹ ਵੀ ਇਸ ਚੀਜ਼ ਦੀ ਐਡਵਾਂਟੇਜ ਲੈ ਸਕਦੇ ਆ, ਜਿਹੜੇ ਐਕਸਪਰਟ ਆ ਉਹ ਤਾਂ ਲੈਂਦੇ ਇਸ ਚੀਜ਼ ਦੀ ਐਡਵਾਂਟੇਜ ਆ।
ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਪਾਰਟ ਅਰਨਿੰਗਸ ਦਾ ਆ, ਜਦੋਂ ਕੋਈ ਵੀ ਕੰਪਨੀ ਆਪਣਾ ਬਿਜ਼ਨਸ ਕਰਦੀ ਆ, ਉਹਦਾ ਲਾਸਟ ਕੁਆਰਟਰ ਕਿੱਦਾਂ ਦਾ ਰਿਹਾ ਆ, ਉਹਦੀ ਉਸ ਕੁਆਰਟਰ ਦੇ ਵਿੱਚ ਅਮ, ਉਹਦੀ ਇਨਕਮ ਕਿੰਨੀ ਹੋਈ ਆ, ਉਹਦੇ ਲੋਨ ਕਿੰਨਾ ਚੁੱਕਿਆ, ਉਹਦਾ ਪ੍ਰੋਫਿਟ ਮਾਰਜਨ ਕਿੰਨਾ ਰਿਹਾ ਆ। ਸੋ ਹਰੇਕ ਕੰਪਨੀ ਨੂੰ ਆਪਣੇ ਸ਼ੇਅਰ ਹੋਲਡਰ, ਜਿੰਨੀਆਂ ਵੀ ਕੰਪਨੀਆਂ ਸ਼ੇਅਰ ਕਰਦੀਆਂ ਆ, ਆਪਣੇ ਸ਼ੇਅਰ ਹੋਲਡਰਸ ਨੂੰ ਇਹ ਜਵਾਬ ਜ਼ਰੂਰ ਦੇਣਾ ਹੁੰਦਾ ਆ ਕਿ ਇਸ ਕੰਪਨੀ ਨੇ ਅਸੀਂ ਇੰਨਾ ਅਰਨ ਕੀਤਾ, ਅਸੀਂ ਤੁਹਾਡੇ ਪੈਸੇ ਇਨਵੈਸਟ ਕੀਤੇ, ਇੱਦਾਂ ਯੂਜ਼ ਕੀਤੇ ਆ। ਤੇ ਸੋ ਇਹ ਸਾਰਾ ਕੁਛ ਉਹਦੇ 'ਚ ਬਹੁਤ ਇੰਪੋਰਟੈਂਟ ਫਿਗਰਸ ਜਿਹੜੀਆਂ ਹੁੰਦੀਆਂ ਆ ਕਿ ਉਹਦੀ ਇਨਕਮ ਕਿੰਨੀ ਆ, ਖਰਚਾ ਕਿੰਨਾ ਆ ਕੰਪਨੀ ਦਾ, ਉਹਦਾ ਪ੍ਰੋਫਿਟ ਮਾਰਜਨ ਕਿੰਨਾ ਵਧਿਆ, ਖਰਚਾ ਵਧਿਆ ਜਾਂ ਖਰਚਾ ਘਟਿਆ ਆ, ਇਨਕਮ ਵਧੀ ਜਾਂ ਇਨਕਮ ਘਟੀ ਆ। ਸੋ ਉਹਦੇ 'ਚ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਮਾਰਕੀਟ ਦੇ ਐਨਲਿਸਟ ਹੁੰਦੇ ਆ, ਜਿਹੜੇ ਲੋਕੀ ਬਿਜ਼ਨੈਸਿਸ ਦੇ ਐਕਸਪਰਟ ਹੁੰਦੇ ਆ, ਉਹ ਇੱਕ ਟਾਰਗੇਟ ਸੈੱਟ ਕਰਦੇ ਆ ਅਕੋਰਡਿੰਗ ਟੂ ਕੰਪਨੀ ਦੀ ਪ੍ਰੀਵੀਅਸ ਪਰਫਾਰਮੈਂਸ। ਸੋ ਆਪਾਂ ਫੋਰ ਐਗਜ਼ਾਮਪਲ ਲੈਟਸ ਪਿਕ ਅਪ ਵਨ ਚਾਰਟ ਐਕਚੁਅਲੀ। ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਮੈਂ ਪੈਸੇ ਬਣਾਏ ਆ ਅੱਜ ਤੱਕ ਅਰਨਿੰਗਸ ਦੇ ਵਿੱਚੋਂ ਇਜ਼ ਨੈਟਫਲਿਕਸ। Sorry. So we pick up a Netflix stock. ਸੋ ਹੁੰਦਾ ਇਹ ਆ ਕਿ ਜਿੱਦਾਂ ਆਪਣੇ ਹੁਣ ਪਹਿਲਾਂ ਲੋਕਡਾਊਨ ਲੱਗਾ ਸੀ, ਠੀਕ ਹੈ। ਸੋ ਆਪਾਂ ਨੂੰ ਇਹ ਪਤਾ ਕਿ ਜਦੋਂ ਲੋਕਡਾਊਨ ਸ਼ੁਰੂ ਹੋਇਆ, ਉਦੋਂ ਕਿੰਨੀਆਂ ਦੁਨੀਆ ਦੇ ਵਿੱਚ ਸਾਰੇ ਬਿਜ਼ਨੈਸਿਸ ਬੰਦ ਹੋ ਗਏ ਸੀ, ਸਾਰੇ ਹੀ ਲੋਕੀ ਘਰਾਂ 'ਚ ਬਹਿ ਗਏ ਸੀਗੇ, ਜੋਬਾਂ ਘਰੋਂ ਕੰਮ ਕਰਨਾ। ਤਾਂ ਉਹਦੇ ਨਾਲ ਕੀ ਹੋਇਆ ਕਿ ਜਿਹੜੀਆਂ ਚੀਜ਼ਾਂ ਤੁਸੀਂ ਘਰ ਬਹਿ ਕੇ ਯੂਜ਼ ਕਰਦੇ ਸੀਗੇ, ਜਿਹੜੀਆਂ ਚੀਜ਼ਾਂ ਤੁਸੀਂ ਘਰ ਬਹਿ ਕੇ ਜ਼ਿਆਦਾ ਯੂਜ਼ ਕਰ ਸਕਦੇ ਸੀ, ਉਹਨਾਂ ਦੀ ਡਿਮਾਂਡ ਵੱਧ ਗਈ ਕਿ ਲੋਕੀ ਘਰ ਬੈਠਣ ਲੱਗ ਪਏ। ਤੇ ਉਹਦੇ ਨਾਲ ਕੀ ਹੋਇਆ, ਜਿੱਦਾਂ ਨੈਟਫਲਿਕਸ ਹੋ ਗਿਆ, ਡਿਜ਼ਨੀ ਵਾਲਿਆਂ ਨੇ ਆਪਣੀ ਸਰਵਿਸ ਸ਼ੁਰੂ ਕਰ ਲਈ, ਨੈਟਫਲਿਕਸ ਵਾਲਿਆਂ ਨੇ ਤਾਂ ਪਹਿਲਾਂ ਹੀ ਚੱਲਦਾ ਹੁੰਦਾ ਸੀਗਾ, ਪਰ ਉਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ। ਸੋ ਉਹਦੇ ਨਾਲ ਕੀ ਹੋਇਆ, ਕੰਪਨੀ ਦੇ ਜਿਹੜੇ ਆ ਸਟਾਕ ਦੀ ਡਿਮਾਂਡ ਸਾਰੇ ਉਹ ਵੀ ਇਨਕਰੀਜ਼ ਹੋ ਗਈ। ਸੋ ਹੁਣ ਹੁੰਦਾ ਕੀ ਆ ਕਿ ਜਦੋਂ ਏਦਾਂ ਦੀ ਡਿਮਾਂਡ ਤੇ ਸਪਲਾਈ ਦਾ ਇਸ਼ੂ ਆਉਂਦਾ ਆ, ਸਾਰਿਆਂ ਨਾਲੋਂ ਜ਼ਿਆਦਾ ਇਹ ਡਿਪੈਂਡ ਕਰਦਾ ਕਿ ਉਸ ਪ੍ਰੋਡਕਟ ਦੀ ਡਿਮਾਂਡ ਕਿੰਨੀ ਆ ਮਾਰਕੀਟ ਦੇ ਵਿੱਚ। ਜੇ ਡਿਮਾਂਡ ਹੈਗੀ ਆ, ਮੀਨਸ ਉਹਦੀ ਸਪਲਾਈ ਤੇ ਚੈੱਕ ਕਰਨਾ ਕਿ ਇਹ ਕੰਪਨੀ ਸਪਲਾਈ ਕਰਦੀ ਆ। ਸੋ ਨੈਟਫਲਿਕਸ ਜਿਹੜੀ ਆ, ਏਦਾਂ ਦੀ ਕੰਪਨੀ ਜਿਹੜੀ ਤੁਹਾਨੂੰ ਸਟ੍ਰੀਮਿੰਗ ਸਰਵਿਸ ਆਫਰ ਕਰਦੀ ਆ। ਸੋ ਇਹਨਾਂ ਨੇ ਦੇਖਿਆ ਕਿ ਹਾਂ ਦੇयर ਇਜ਼ ਅ ਵੀਕਨੈਸ, ਉਹਨਾਂ ਨੇ ਆਪਣੇ ਪੈਕੇਜ ਲਾਂਚ ਕੀਤੇ, ਫੈਮਿਲੀ ਪੈਕੇਜ, ਸਿੰਗਲ ਪੈਕੇਜ, ਕਿੰਨੇ ਡਿਫਰੈਂਟ ਡਿਫਰੈਂਟ ਤਰੀਕੇ ਦੇ, ਜਿਹੜੇ ਪਹਿਲਾਂ ਵੀ ਸੀਗੇ, ਪਰ ਦੇ ਸਟਾਰਟ ਪੁਟਿੰਗ ਐਡਿੰਗ ਐਕਸਟਰਾ ਸਟਫ, ਹੋਰ ਸਟ੍ਰੀਮਿੰਗ, ਆਪਣੀਆਂ ਮੂਵੀਜ਼ ਬਣਾਉਣੀਆਂ ਸ਼ੁਰੂ ਕਰਤੀਆਂ, ਆਪਣੇ ਸੀਰੀਅਲ ਬਣਾਉਣੇ ਸ਼ੁਰੂ ਕਰਤੇ। ਸੋ ਉਹਨਾਂ ਨੇ ਆਪਣੀ ਐਫਰਟ ਦਿਖਾਲੀ ਕਿ ਕਿਉਂਕਿ ਹੁਣ ਲੋਕਾਂ ਨੇ ਜ਼ਿਆਦਾ ਨੈਟਫਲਿਕਸ ਯੂਜ਼ ਕਰਨਾ, ਸੋ ਦੇयर ਵਿਲ ਬੀ ਅ ਮੋਰ ਡਿਮਾਂਡ। ਕਿਉਂਕਿ ਜਿੱਥੇ ਅੱਗੇ ਇੱਕ ਸੀਰੀਜ਼ ਨੈਟਫਲਿਕਸ ਲੋਡ ਕਰਦੇ ਹੁੰਦੇ ਸੀਗੇ, ਉਹ ਲੋਕੀ ਕੰਮਾਂ ਤੇ ਜਾਂਦੇ ਹੁੰਦੇ ਸੀ, ਆ ਕੇ ਦੇਖਦੇ ਹੁੰਦੇ ਸੀ ਤਕਾਲਾਂ ਨੂੰ। ਹੁਣ ਲੋਕੀ ਘਰਾਂ 'ਚ ਬੈਠੇ ਆ, ਸੋ ਉਹਨਾਂ ਨੇ ਇੱਕ ਸੀਰੀਜ਼ ਇੱਕ ਦਿਨ 'ਚ ਵੀ ਫਿਨਿਸ਼ ਕਰ ਸਕਦੇ। ਸੋ ਦੇयर ਵਿਲ ਬੀ ਮੋਰ ਡਿਮਾਂਡ ਕਿ ਲੋਕੀ ਚਾਹੁੰਗੇ ਕਿ ਹਾਂ ਕੋਈ ਫਰੈਸ਼ ਕੰਟੈਂਟਸ ਦਿਓ। ਸੋ ਨੈਟਫਲਿਕਸ ਤੇ ਇਹ ਪ੍ਰੈਸ਼ਰ ਬਣਿਆ ਫਰੈਸ਼ ਕੰਟੈਂਟਸ ਬਣਾਉਣ ਦਾ। ਸੋ ਉਹਨਾਂ ਨੂੰ ਇਹ ਸੀ ਕਿ ਲੋਕਡਾਊਨ ਆ, ਇੰਨੀ ਛੇਤੀ ਪ੍ਰੋਡਕਸ਼ਨ ਨਹੀਂ ਹੋ ਸਕਦੀ, ਇੰਨੀ ਛੇਤੀ ਚੀਜ਼ਾਂ ਨਹੀਂ ਬਣ ਸਕਦੀਆਂ। ਸੋ ਕੰਪਨੀ ਐਕਚੁਅਲੀ ਕਨਸੈਂਟਰੇਟ ਵੈਰੀ ਵੈਲ ਔਨ ਪ੍ਰੋਡਿਊਸਿੰਗ ਮੋਰ ਕੰਟੈਂਟ। ਸੋ ਉਹਨਾਂ ਨੇ ਜਿੰਨੇ ਵੀ ਸੋਰਸਿਸ ਸੀਗੇ ਉਸ ਚੀਜ਼ 'ਚ ਕਨਵਰਟ ਕਰਤੇ। ਉਹਦੇ ਨਾਲ ਕੀ ਹੋਇਆ, ਕੰਪਨੀ ਦਾ ਖਰਚਾ ਵੱਧ ਗਿਆ, ਬਟ ਦੈਨ ਡਿਮਾਂਡ ਵੀ ਵੱਧ ਰਹੀ ਸੀ, ਖਰਚਾ ਵੀ ਵੱਧ ਰਿਹਾ ਸੀ। ਉਹਦੇ ਨਾਲ ਇਹ ਹੋਇਆ ਕਿ ਇਨਕਮ ਜਿਹੜੀ ਆ ਉਹ ਸੇਮ ਲੈਵਲ ਤੇ ਰਹੀ। ਸੋ ਜਦੋਂ ਪੈਂਡੈਮਿਕ ਦੇ ਵਿੱਚ ਆਪਾਂ ਈਅਰ ਟੂ ਡੇਟ ਚੱਲਦੇ ਹਾਂ, ਮਾਰਚ। ਸੋ ਦਿਸ ਇਜ਼ ਵੇਅਰ ਮਾਰਚ। ਸੋ ਜੇ ਮੈਂ ਤੁਹਾਨੂੰ ਹੁਣ ਚਾਰਟ ਦਿਖਾਲਾਂ, ਆ ਜਿਹੜਾ ਨੈਟਫਲਿਕਸ ਦਾ ਚਾਰਟ ਆ, ਲਾਸਟ ਜਦੋਂ ਲੋਕਡਾਊਨ ਲੱਗਾ ਸੀਗਾ ਉਸ ਤੋਂ ਬਾਅਦ ਆ, ਠੀਕ ਹੈ। ਸੋ ਫਿਰ ਜਦੋਂ ਉਹਨਾਂ ਦੀ ਇਨਕਮ, ਸੋ ਜਦੋਂ ਉਹਨਾਂ ਦੀ ਫਸਟ ਅਰਨਿੰਗਸ ਆਈਆਂ ਸੀਗੀਆਂ ਨੈਟਫਲਿਕਸ ਦੀਆਂ, ਲੋਕਾਂ ਨੇ ਦੇਖਿਆ ਕਿ ਹਾਂ ਇਹਨਾਂ ਦਾ ਖਰਚਾ ਬਹੁਤ ਵੱਧ ਗਿਆ, ਸ਼ੇਅਰ ਕ੍ਰੈਸ਼ ਹੋ ਗਏ, ਪੀਪਲ ਸਟਾਰਟ ਗੈਟਿੰਗ ਆਊਟ, ਦੈਨ ਦ ਡਿਮਾਂਡ ਕਿਕਸ ਇਨ, ਠੀਕ ਹੈ। So demand kicks in, there's a more buying happen, ਪਰ ਉਦੋਂ ਬਾਅਦ very large selling happen, simple ਕਿਉਂਕਿ ਸਾਰੀ ਦੁਨੀਆ ਦੇ ਵਿੱਚ ਜਿੰਨੇ ਵੀ ਸ਼ੇਅਰ ਸੀਗੇ, they was all crashing it down. So that's ਅਕਤੂਬਰ। ਸੋ ਦੈਟਸ ਅਕਤੂਬਰ, ਜਦੋਂ ਕਿਉਂਕਿ ਉਦੋਂ ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਸੀ। ਹੁਣ ਜੇ ਤੁਸੀਂ ਦੇਖੋ ਕਿ ਨੈਟਫਲਿਕਸ ਦੀ ਡਿਮਾਂਡ ਸਾਰਿਆਂ ਨਾਲੋਂ ਜ਼ਿਆਦਾ ਸੀ, ਸਾਰਿਆਂ ਨਾਲੋਂ ਜ਼ਿਆਦਾ ਜਿਹੜੇ ਨੈਟਫਲਿਕਸ ਦੇ ਯੂਜ਼ਰ ਲਏ ਆ ਐਪ, ਮਾਰਚ ਤੋਂ ਲੈ ਕੇ ਅਕਤੂਬਰ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਯੂਜ਼ਰਸ ਵਧੇ ਆ। ਬਟ ਰੀਜ਼ਨ ਉਹਨਾਂ ਦੇ ਸ਼ੇਅਰ ਡਿੱਗੇ ਸੀ ਬਿਕੋਜ਼ ਉਹਨਾਂ ਦੀਆਂ ਅਰਨਿੰਗਸ, ਖਰਚੇ ਵੱਧ ਗਏ ਸੀ, ਅਰਨਿੰਗਸ ਘਟ ਗਈਆਂ ਸੀਗੀਆਂ, ਕਿਉਂਕਿ ਖਰਚੇ ਕਿਸੇ ਵੀ ਸੀਰੀਜ਼ ਨੂੰ ਪ੍ਰੋਡਿਊਸ ਕਰਨ ਲਈ ਬਹੁਤ ਜ਼ਿਆਦਾ ਖਰਚਾ ਕਰਨਾ ਪੈਂਦਾ ਕਿਸੇ ਵੀ ਕੰਪਨੀ ਨੂੰ। ਸੋ ਖਰਚਾ ਵਧਣ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਇਨਕਮ ਦਾ ਜਿਹੜਾ ਪ੍ਰੋਫਿਟ ਮਾਰਜਨ ਸੀ ਉਹ ਘਟ ਗਿਆ। ਸੋ ਸ਼ੇਅਰ ਕ੍ਰੈਸ਼ ਹੁੰਦੇ ਗਏ ਕੰਟੀਨਿਊਸ, ਰਾਈਟ।
ਫਿਰ ਉਦੋਂ ਬਾਅਦ ਜਦੋਂ ਪਤਾ ਲੱਗਾ ਕਿ ਜ਼ਿਆਦਾ ਪ੍ਰੋਡਿਊਸ ਕਰਨ ਲੱਗ ਪਏ, ਦੈਨ ਡਿਮਾਂਡ ਵਧੀ ਅਕਤੂਬਰ ਤੋਂ ਬਾਅਦ। ਸੋ ਦਿਸ ਇਜ਼ ਦ ਕ੍ਰੈਸ਼ ਦੇ ਹੈਡ। ਆਫਟਰ ਦੈਟ ਵੈਰੀ ਪੀਕ ਡਿਮਾਂਡ। ਸੋ ਹਮੇਸ਼ਾ ਉਹਨਾਂ ਦੇ ਚਾਰਟ ਜਿਹੜੇ ਆ ਨੈਟਫਲਿਕਸ ਦੇ, ਬਿਕੋਜ਼ ਨੈਟਫਲਿਕਸ ਦੀ ਡਿਮਾਂਡ ਵੱਧਦੀ ਗਈ, ਠੀਕ ਹੈ। ਸੋ ਦਿਸ ਇਜ਼ ਵੇਅਰ, ਜਿੱਥੇ ਮੈਂ ਲਾਸਟ ਟਾਈਮ ਤੁਹਾਨੂੰ ਇੱਕ ਵਾਰੀ ਵੀਡੀਓ ਬਣਾ ਕੇ ਵਾਰਨ ਕੀਤਾ ਸੀਗਾ ਕਿ ਦਿਸ ਇਜ਼ ਦ ਬੈਸਟ ਟਾਈਮ ਟੂ ਪਿਕ ਅਪ ਨੈਟਫਲਿਕਸ ਸ਼ੇਅਰਸ। ਦ ਰੀਜ਼ਨ ਇੱਥੇ ਕ੍ਰੈਸ਼ ਹੋਇਆ ਸੀ ਨੈਟਫਲਿਕਸ ਸ਼ੇਅਰਾਂ ਦਾ ਕਿ ਸਟਿਲ ਨੈਟਫਲਿਕਸ ਨੇ ਬਹੁਤ ਯੂਜ਼ਰਸ ਐਡ ਕੀਤੇ ਸੀ, ਬਹੁਤ ਡਿਮਾਂਡ ਸੀਗੀ, ਪਰ ਉਹਨਾਂ ਦਾ ਖਰਚਾ ਵਧਿਆ ਕਰਕੇ ਉਹਨਾਂ ਦੀ ਇਨਕਮ ਦੇ ਕੁਡਨਟ ਮੀਟ ਦ ਟਾਰਗੇਟ, ਐਂਡ ਦੈਨ ਦੇ ਸਟਾਰਟ ਲੂਜ਼ਿੰਗ ਯੂਜ਼ਰਸ ਐਜ਼ ਵੈਲ, ਬਿਕੋਜ਼ ਡਿਜ਼ਨੀ ਵਾਲਿਆਂ ਨੇ ਆਪਣੀ ਸਟ੍ਰੀਮਿੰਗ ਸਰਵਿਸ ਲਾਂਚ ਕਰ ਦਿੱਤੀ ਸੀਗੀ ਵਾਈਲ ਵੀ ਵਾਸ ਆਲ ਇਨ ਲੋਕਡਾਊਨ। ਸੋ ਉਹਦੇ ਨਾਲ ਨੈਟਫਲਿਕਸ ਨੂੰ ਬਹੁਤ ਇਫੈਕਟ ਪਿਆ, ਬਿਕੋਜ਼ ਨੈਟਫਲਿਕਸ ਕੁਡਨਟ ਅਟਰੈਕਟ ਮੋਰ ਯੂਜ਼ਰਸ। ਤੇ ਉਹ ਜਦੋਂ ਫਿਰ ਨੈਟਫਲਿਕਸ ਵਾਲਿਆਂ ਨੇ ਇਹ ਚੀਜ਼ਾਂ ਦੇਖੀਆਂ, ਦੇ ਸਟਾਰਟ ਕਨਸਨਟਰੇਟਿੰਗ ਔਨ ਵੀ ਗੋ। ਸੋ ਇਦਾਂ ਜਿਹੜੀਆਂ ਬਿਜ਼ਨਸ ਕੰਪਨੀਆਂ ਜਿਹੜੀਆਂ ਹੁੰਦੀਆਂ ਨਾ, ਉਹ ਇਹ ਚੀਜ਼ ਨੂੰ ਯੂ ਕੈਨ ਸੀ। So I hope YouTube. Oh, sorry, YouTube ਵਾਲੇ ਮੈਨੂੰ ਹੁਣ it's just very hard to show you guys, but this is how Netflix happened. There we go. Look. ठीक है. So ਆਪਾਂ ਹੁਣ sorry. So that was 2019. And this is what happens last earnings. So August, September, October. There we go. ਇਹ ਤਾਂ ਜਦੋਂ ਮੈਂ ਕਿਹਾ ਸੀਗਾ, ਜਦੋਂ ਇਹਨਾਂ ਦੇ ਸ਼ੇਅਰ 500 ਤੋਂ ਥੱਲੇ ਡਿੱਗੇ ਸੀ, ਮੈਂ ਕਿਹਾ ਸੀ ਚੁੱਕ ਲਓ। ਆਈ ਵਾਸ ਐਕਸਪੈਕਟਿੰਗ ਕਿ ਇਹਨਾਂ ਦੇ ਸ਼ੇਅਰ 550 ਤੱਕ ਜਾਊਗੇ। ਸੋ 550 ਦੀ ਬਜਾਏ ਦੇ ਇਜ਼ ਟੱਚਿੰਗ ਆਲ ਟਾਈਮ ਹਾਈ ਐਟ ਦਾ ਮੂਮੈਂਟ। ਨੈਟਫਲਿਕਸ ਦੇ ਸ਼ੇਅਰ 664 ਆ। ਸੋ ਇਟਸ ਡਿਊ ਇਟਸ ਓਨ ਕਰੈਕਸ਼ਨ, ਬਿਕੋਜ਼ ਨੈਟਫਲਿਕਸ ਕੋਈ ਏਡੀ ਵੀ ਵੱਡੀ ਕੰਪਨੀ ਨਹੀਂ ਹੈਗੀ ਜਿਹੜੀ ਇਸ ਵੈਲਿਊ ਤੱਕ ਜਾ ਸਕਦੀ, ਪਰ ਬਿਕੋਜ਼ ਇਹਨਾਂ ਦੀ ਸਰਵਿਸ ਬਹੁਤ ਪਪੂਲਰ ਆ, ਸੋ ਦੇ ਜਸਟ kind of just carry on. So ਜਿੱਦਣ ਹੁਣ ਉਦੋਂ ਜਿਹੜੇ ਮੈਂ ਤੁਹਾਨੂੰ ਇੱਕ ਜੀ ਛੋਟਾ ਕਰਕੇ ਦਿਖਾਉਣਾ ਆ 1 ਮੰਥ ਦੇ ਵਿੱਚ। ਸੋ ਆ ਸੀਗਾ ਉਦੋਂ ਜਿੱਦਣ ਇਹਨਾਂ ਦੀ ਨੈਟਫਲਿਕਸ ਦੀ ਅਰਨਿੰਗ ਆਈ ਸੀਗੀ। ਸੋ ਉਦੋਂ ਨੈਟਫਲਿਕਸ ਦੇ ਜਿਹੜੇ ਸ਼ੇਅਰ ਸੀਗੇ, ਸੋ ਦੇ ਵਾਸ ਗੋਇੰਗ ਅਪ, ਰਾਈਟ। ਸੋ ਵਾਟ ਹੈਪਨਸ ਇਜ਼ ਡਿਸਪਾਈਟ ਨੈਟਫਲਿਕਸ ਦੀਆਂ ਸਾਰੀਆਂ ਫਿਗਰਸ ਗ੍ਰੀਨ ਸੀਗੀਆਂ, ਇਹਨਾਂ ਦੇ ਸ਼ੇਅਰ ਇੱਕਦਮ ਹੀ ਕ੍ਰੈਸ਼ ਹੋਏ ਸੀ। ਦ ਸਿੰਪਲ ਰੀਜ਼ਨ ਇਹ ਕ੍ਰੈਸ਼ ਕਿਉਂ ਹੋਈ ਸੀ? ਪ੍ਰੋਫਿਟ ਟੇਕਿੰਗ, ਠੀਕ ਹੈ। ਜਿਹੜੇ ਲੋਕੀ ਵੱਡੀਆਂ ਕੰਪਨੀਆਂ, ਜਿਹੜੇ ਵੱਡੇ ਵੇਲਸ ਆ ਜਾਂ ਸ਼ਾਰਟ ਸੈਲਰਸ ਹੁੰਦੇ ਆ, ਉਹ ਕੀ ਕਰਦੇ ਆ, ਉਹ ਪਹਿਲਾਂ ਬਾਏ ਕਰ ਲੈਂਦੇ ਆ, ਦੇ ਕੀਪ ਬਾਇੰਗ, ਦੇ ਕੀਪ ਪੰਪਿੰਗ ਦਾ ਸਟਾਕ। ਜਦੋਂ ਅਰਨਿੰਗਸ ਰਿਲੀਜ਼ ਹੁੰਦੀਆਂ, ਦੇ ਟੇਕ ਦ ਪ੍ਰੋਫਿਟਸ ਆਊਟ, ਸੋ ਦੈਨ ਦੇਰ ਇਜ਼ ਅ ਕ੍ਰੈਸ਼। ਪਰ ਨੈਟਫਲਿਕਸ ਡਿਡਨਟ ਗਿਵ ਅਪ, ਬਿਕੋਜ਼ ਜਿਹੜੇ ਛੋਟੇ ਇਨਵੈਸਟਰ ਸੀ ਉਹ ਬਹੁਤ ਜੰਪ ਇਨ ਹੋਏ ਨੈਟਫਲਿਕਸ ਦੇ ਵਿੱਚ, ਐਂਡ ਕੰਟੀਨਿਊਸਲੀ ਨੈਟਫਲਿਕਸ ਇਜ਼ ਗੋਇੰਗ ਅਪ ਐਂਡ ਮੇਕਿੰਗ ਮਨੀ। ਸੋ ਜਦੋਂ ਸ਼ੇਅਰ ਲਾਂਚ ਹੋਏ ਸੀ, ਆਹ ਬੌਟ ਇਟ ਸ਼ੇਅਰਸ ਹੈ, ਰਾਈਟ। Sorry, not start of October, September, yeah, 21st of September ਜਦੋਂ dip ਆਈ ਸੀਗੀ, so that's when I bought the shares, ਠੀਕ ਹੈ। then I let it grow। ਫਿਰ ਜਿੱਦਣ ਇੱਥੇ ਸ਼ੇਅਰ ਆਏ ਸੀਗੇ, ਮੈਂ ਉਦੋਂ ਇਸ ਜਗ੍ਹਾ ਦੇ ਉੱਤੇ ਆ ਕੇ ਵੇਚ ਦਿੱਤੇ ਸੀਗੇ। that was 650 ਜਿੱਦਣ ਇਹਨਾਂ ਨੇ ਟੱਚ ਕੀਤਾ ਸੀਗਾ, 642, yeah, and then it come back down। so ਮੈਂ ਕੀ ਕੀਤਾ, ਇੱਥੇ ਸ਼ੇਅਰ ਵੇਚ ਕੇ ਮੈਂ ਆਪਣੇ ਟ੍ਰੇਡਿੰਗ ਦੇ ਵਿੱਚ ਸੈਲ ਸ਼ੁਰੂ ਕਰਤਾ ਇਹਦਾ। then I had a little profit of sell, I think around 5 or 10 dollar per share I had a profit, and then ਮੈਂ ਉਹ ਵੀ ਸੈਲ ਵੀ ਬੰਦ ਕਰ ਦਿੱਤਾ। then I haven't bought it because ਮੈਂ ਦੇਖਣਾ ਚਾਹੁੰਦਾ ਸੀਗਾ ਕਿ ਇਹਦੀ ਜਿਹੜੀ ਆ ਨੈਕਸਟ ਜਿਹੜੀ ਡਿਮਾਂਡ ਆ ਕਿੱਦਾਂ ਦੀ ਹੁੰਦੀ। but Netflix had disappointed everybody ਉਦੋਂ, it just carries on going up। so ਜਿਨ੍ਹਾਂ ਨੇ ਬਾਏ ਕੀਤੇ ਸੀ ਸ਼ੇਅਰ, they just having a good dream ride। so ਇਹ ਇਦਾਂ ਹੁੰਦੀਆਂ ਨੈਟਫਲਿਕਸ ਅਰਨਿੰਗ। ਇਟਸ ਨਾਟ ਜਸਟ ਨੈਟਫਲਿਕਸ, ਸਾਰੀਆਂ ਕੰਪਨੀਆਂ ਦੀ ਜਿਹੜੀਆਂ ਅਰਨਿੰਗਸ ਹੁੰਦੀਆਂ ਆ ਹਮੇਸ਼ਾ ਇਦਾਂ ਹੀ ਹੁੰਦੀਆਂ ਆ। ਜਦੋਂ ਵੀ ਕੋਈ ਵੀ ਕੰਪਨੀ ਤੁਹਾਨੂੰ ਅਰਨਿੰਗਸ ਰਿਲੀਜ਼ ਕਰਦੀ ਆ, ਉਹਦੇ ਵਿੱਚ ਬਹੁਤ ਸਾਰੇ ਕੰਪਨੀਆਂ ਨੇ ਪੰਪ ਕੀਤਾ ਹੁੰਦਾ ਆਪਣਾ ਪੈਸਾ ਜਸਟ ਟੂ ਟੇਕ ਦੈਟ ਲਿਟਲ ਐਡਵਾਂਟੇਜ ਆਫ ਫਿਊ ਮਿੰਟਸ। ਜਦੋਂ ਅਰਨਿੰਗਸ ਰਿਲੀਜ਼ ਹੁੰਦੀਆਂ, ਥੋੜੇ ਮਿੰਟਾਂ ਦੇ ਵਿੱਚ ਹੀ ਜਿਹੜਾ ਸਟਾਕ ਦੇ ਵਿੱਚ ਪ੍ਰੋਫਿਟ ਟੇਕਿੰਗ ਸ਼ੁਰੂ ਹੋ ਜਾਂਦੀ ਹੈ। ਜੇ ਤਾਂ ਚਾਹੇ ਉਹ ਗ੍ਰੀਨ ਵੀ ਆ ਸਟਾਕ, it will get pushed up if every single figure say if you say ਉਹਨਾਂ ਦੀਆਂ revenue, ਉਹਨਾਂ ਦੀਆਂ earnings per share ਦੋਨੋਂ ਹੀ green ਆ, means ਦੋਨਾਂ ਦੇ ਸ਼ੇਅਰ ਉੱਪਰ ਜਾਣੇ ਹੀ ਜਾਣੇ ਆ। ਕੀ ਹੁੰਦਾ ਹੈ ਕਿ ਮੋਸਟਲੀ ਜਿਹੜੀਆਂ ਵੱਡੀਆਂ ਫਿਸ਼ਿਸ ਹੁੰਦੀਆਂ, ਜਿਹੜੀਆਂ ਵੇਲਸ ਹੁੰਦੀਆਂ, ਉਹ ਪੈਸਾ ਜਿਹੜਾ ਆ ਉਹ
ਜਿਹੜੇ ਥੋੜੇ ਮਿੰਟਾਂ ਦੇ ਵਿੱਚ ਜਿਹੜਾ ਸਟਾਕ ਪੁਸ਼ ਹੁੰਦਾ ਉੱਪਰ ਨੂੰ, ਦੇ ਜਸਟ ਸੈਲ ਇਟ ਰਾਈਟ ਐਟ ਦ ਟੌਪ ਐਂਡ ਦੈਨ ਗੈਟ ਆਊਟ ਆਫ ਇਟ। ਉਹਦੇ ਨਾਲ ਕੀ ਹੁੰਦਾ, ਸ਼ੇਅਰ ਕ੍ਰੈਸ਼ ਹੋ ਜਾਂਦੇ ਡਿਸਪਾਈਟ ਕੰਪਨੀ ਗੋਟ ਗੁੱਡ ਅਰਨਿੰਗਸ। ਪਰ ਜਿਹੜੀਆਂ ਇਦਾਂ ਦੀਆਂ ਅਰਨਿੰਗਸ ਹੁੰਦੀਆਂ ਆ, ਉਹ 'ਚ ਤੁਸੀਂ ਹੋਲਡ ਕਰਕੇ ਰੱਖ ਸਕਦੇ ਆ, ਕਿਉਂਕਿ ਆਫਟਰ ਅ ਵੀਕ, ਆਫਟਰ 2 ਵੀਕਸ, 5 ਵੀਕਸ ਉਹ ਕੰਪਨੀ ਦੇ ਸ਼ੇਅਰ ਵਾਪਸ ਆਉਣ ਲੱਗ ਪੈਂਦੇ ਆ। ਜਦੋਂ ਪਰ ਇਹਦੇ 'ਚ ਇਹ ਬਹੁਤ ਇੰਪੋਰਟੈਂਟ ਹੁੰਦਾ ਹੈ ਕਿ ਕਿਹੜੀ ਕੰਪਨੀ ਨੂੰ ਟਾਰਗੇਟ ਕਰਨਾ ਹੈ ਅਸੀਂ। ਹਰ ਇੱਕ ਕੰਪਨੀ ਨੂੰ ਅਸੀਂ ਟਾਰਗੇਟ ਨਹੀਂ ਕਰ ਸਕਦੇ ਅਰਨਿੰਗਸ ਦੇ ਲਈ, ਕਿਉਂਕਿ ਹਰੇਕ ਕੰਪਨੀ ਦਾ ਡਿਫਰੈਂਟ ਵੇ ਆਫ ਡਿਫਰੈਂਟ ਟਾਈਪ ਦਾ ਪ੍ਰੋਡਕਟ ਹੁੰਦਾ ਆ। ਸਾਰਿਆਂ ਨੂੰ ਜ਼ਿਆਦਾ ਇਹ ਦੇਖਣੀ ਪੈਂਦੀ ਕਿ ਇਹਦੀ ਪ੍ਰੋਡਕਟ ਦੀ ਡਿਮਾਂਡ ਕਿੰਨੀ ਆ ਮਾਰਕੀਟ ਦੇ ਵਿੱਚ। ਇਹ ਪ੍ਰੋਡਕਟ ਸਾਨੂੰ ਚਾਹੀਦਾ ਲੌਂਗ ਟਰਮ ਲਈ, ਅਸੀਂ ਇਹਨੂੰ ਰੋਜ਼ ਨੈਸੈਸਰੀਲੀ ਯੂਜ਼ ਕਰਦੇ ਹਾਂ, ਸਾਡੇ ਕਿੰਨੀ ਕੁ ਡਿਮਾਂਡ ਆ। ਹੁਣ ਜਿਹੜੀਆਂ ਤਾਂ ਮਾਈਨਿੰਗ ਕੰਪਨੀਆਂ ਹੋ ਗਈਆਂ ਜਾਂ ਹੋਰ ਆ, ਉਹਨਾਂ ਦੀ ਜਿਹੜੀ ਡਿਮਾਂਡ ਹੁੰਦੀ ਆ ਉਹ ਡਿਪੈਂਡ ਕਰਦਾ ਹੁੰਦਾ ਸੀਜ਼ਨ ਤੇ। ਫੋਰ ਐਗਜ਼ਾਮਪਲ ਗੋਲਡ ਆ, ਗੋਲਡ ਸਾਰਿਆਂ ਨਾਲੋਂ ਜ਼ਿਆਦਾ ਦੁਨੀਆ ਦੇ ਵਿੱਚ ਡਿਮਾਂਡ ਉਦੋਂ ਹੁੰਦੀ ਆ ਜਦੋਂ ਸਿਆਲਾਂ ਦੇ ਵਿੱਚ ਇੰਡੀਆ ਦੇ ਵਿੱਚ ਵੈਡਿੰਗ ਸੀਜ਼ਨ ਸਟਾਰਟ ਹੁੰਦਾ, ਬਿਕੋਜ਼ ਇੰਡੀਅਨ ਪੀਪਲ ਆਰ ਦਾ ਵਨ ਆਫ ਦਾ ਵਰਲਡਸ ਬਿਗੇਸਟ ਗੋਲਡ ਬਾਇਰਸ। ਠੀਕ ਹੈ। ਤੇ ਉਸ ਟਾਈਮ ਦੇ ਉੱਤੇ ਡਿਮਾਂਡ ਵੱਧਦੀ ਆ ਤੇ ਗੋਲਡ ਦੀਆਂ ਪ੍ਰਾਈਜ਼ਾਂ ਵਧਣ ਲੱਗ ਪੈਂਦੀਆਂ ਆ। ਸੋ ਜਿਹੜੀਆਂ ਗੋਲਡ ਦੀਆਂ ਮਾਈਨਿੰਗ ਕੰਪਨੀਆਂ ਹੁੰਦੀਆਂ, ਉਹਨਾਂ ਦੀ ਡਿਮਾਂਡ ਵੱਧਦੀ ਆ, ਸੋ ਉਹਨਾਂ ਦੀਆਂ ਸ਼ੇਅਰ ਪ੍ਰਾਈਜ਼ਾਂ ਵਧਣ ਲੱਗ ਪੈਂਦੀਆਂ। ਬਟ ਦੈਨ ਆਫਟਰ ਦੈਟ ਇਟ ਡਰੋਪਸ, ਬਿਕੋਜ਼ ਸਿੰਪਲ ਰੀਜ਼ਨ, ਈਵਨ ਗੋਲਡ ਜਿਹੜਾ ਆ ਉਹ ਮੇਜਰਮੈਂਟ ਦੇ ਤਰੀਕੇ ਨਾਲ ਯੂਜ਼ ਕੀਤਾ ਜਾਂਦਾ। ਹਰ ਇੱਕ ਚੀਜ਼ ਦੀ ਪ੍ਰਾਈਸ ਦੁਨੀਆ ਦੇ ਵਿੱਚ ਡਿਪੈਂਡ ਕਰਦਾ ਕਿ ਕਿਸੇ ਕੰਟਰੀ ਕੋਲ ਕਿੰਨਾ ਗੋਲਡ ਆ, ਉਹ ਡਾਲਰ ਦੇ ਅਗੇਂਸਟ ਉਹਦੀ ਪ੍ਰਾਈਸ ਕੰਪੇਅਰ ਕੀਤੀ ਜਾਂਦੀ ਆ। ਬਟ ਇਨ ਰੀਅਲ ਟਰਮਸ ਇਹਦੀ ਗੋਲਡ ਦੀ ਜਿਹੜੀ ਪ੍ਰਾਈਸ ਹੈ, ਇਹ ਵੀ ਡਿਮਾਂਡ ਤੇ ਸਪਲਾਈ ਦੇ ਨਾਲ ਹੀ ਲਿੰਕ ਹੋਈ ਹੁੰਦੀ ਆ। ਸਾਰੀ ਦੁਨੀਆ ਗੋਲਡ, ਸਾਰੀਆਂ ਬੈਂਕਾਂ ਦੁਨੀਆ ਦੇ ਵਿੱਚ ਗੋਲਡ ਨਾਲ ਭਰੀਆਂ ਪਈਆਂ, ਪਰ ਜਦੋਂ ਇਹਨਾਂ ਦੀ ਡਿਮਾਂਡ ਜ਼ਿਆਦਾ ਵੱਧ ਜਾਂਦੀ ਆ, ਦੈਨ ਗੋਲਡ ਡੈਫੀਨਿਟਲੀ ਗੈਟਸ ਅਪ। ਤਾਂ ਤੁਸੀਂ ਕਦੀ ਦੇਖਿਆ ਹੋਣਾ, ਜਦੋਂ ਦੀਵਾਲੀ ਸ਼ੁਰੂ ਹੋ ਜਾਂਦੀ ਆ ਇੰਡੀਆ ਦੇ ਵਿੱਚ, ਤਾਂ ਉਦੋਂ ਗੋਲਡ ਦੀਆਂ ਪ੍ਰਾਈਜ਼ਾਂ ਲੋਕੀ ਕਿੱਦਾਂ ਦੇਖਣ ਲੱਗ ਪੈਂਦੇ ਕਿ ਗੋਲਡ ਵਧਣ ਲੱਗ ਪਿਆ, ਗੋਲਡ ਵਧਣ ਲੱਗ ਪਿਆ। ਐਂਡ ਐਵਰੀ ਟਾਈਮ ਤੁਸੀਂ ਚਾਰਟ ਫਲਕਚੁਏਸ਼ਨ ਦੇਖੋ, 2 ਵਾਰੀ ਜਿਹੜਾ ਗੋਲਡ ਦੀ ਸਾਰਿਆਂ ਨਾਲੋਂ ਜ਼ਿਆਦਾ ਜੰਪ ਜ਼ਰੂਰ ਆਉਂਦਾ ਹੁੰਦਾ, ਦੀਵਾਲੀ ਆਉਣ ਤੋਂ ਪਹਿਲਾਂ ਜਾਂ ਫਿਰ ਜਦੋਂ ਅਰਾਊਂਡ ਵੈਡਿੰਗ ਸੀਜ਼ਨਸ ਨਵੰਬਰ, ਦਸੰਬਰ ਦੇ ਵਿੱਚ, ਅਰਾਊਂਡ ਆਫਟਰ ਦੀਵਾਲੀ ਐਕਚੁਅਲੀ ਦ ਡਿਮਾਂਡ ਗਰੋਜ਼ ਔਨ ਦ ਗੋਲਡ। ਸੋ ਉਹਦੇ ਨਾਲ ਜਿਹੜੀ ਇੰਡੀਅਨ ਮਾਰਕੀਟ ਆ, ਉਹ ਆਲ ਦ ਵਰਲਡ ਗੋਲਡ ਦੀਆਂ ਪ੍ਰਾਈਜ਼ਾਂ ਡੈਫੀਨਿਟਲੀ ਪੁਸ਼ ਕਰਦੀ ਆ। ਤੇ ਬਾਕੀ ਤਾਂ ਜਿਹੜੀ ਗੋਲਡ ਦੀ ਡਿਮਾਂਡ ਹੈ, ਇਨਵੈਸਟਮੈਂਟ ਨਾਲ ਲਿੰਕ ਹੋਈ ਹੋਈ ਹੁੰਦੀ ਹੈ, ਕਿਉਂਕਿ ਜਦੋਂ ਲੋਕੀ ਸੇਫ ਇਨਵੈਸਟਮੈਂਟ ਲੱਭਦੇ ਆ, ਗੋਲਡ ਇਜ਼ ਵਨ ਆਫ ਦਾ ਸੇਫ ਇਨਵੈਸਟਮੈਂਟ ਇਨ ਦ ਵਰਲਡ। ਤੇ ਜਦੋਂ ਕੋਈ ਵੀ ਮਾਰਕੀਟ, ਸ਼ੇਅਰ ਮਾਰਕੀਟ ਕ੍ਰੈਸ਼ ਹੁੰਦੀ ਆ, ਕੋਈ ਵੀ ਕ੍ਰਿਪਟੋ ਮਾਰਕੀਟ ਦੇ ਵਿੱਚ ਕ੍ਰੈਸ਼ ਹੁੰਦੇ ਵੱਡੇ, ਤਾਂ ਲੋਕੀ ਕੀ ਕਰਦੇ ਆ, ਵੱਡੀਆਂ ਕੰਪਨੀਆਂ ਕਰਦੀਆਂ, ਉਹ ਪੈਸਾ ਕੱਢ ਲੈਂਦੀਆਂ ਉਹਨਾਂ ਮਾਰਕੀਟਾਂ ਦੇ ਵਿੱਚੋਂ ਤੇ ਗੋਲਡ 'ਚ ਇਨਵੈਸਟ ਕਰ ਦਿੰਦੀਆਂ, ਕਿਉਂਕਿ ਗੋਲਡ ਇਜ਼ ਅ ਸੇਫ ਇਨਵੈਸਟਮੈਂਟ। ਐਂਡ ਦੈਟਸ ਵਾਈ ਯੂ ਆਲਵੇਜ਼ ਸੀ ਕਿ ਗੋਲਡ ਦੇ ਵਿੱਚ ਟੈਂਪਰੇਰੀ ਪੰਪ ਆਉਂਦੇ ਆ ਕਿ ਇਹਦੀ ਪ੍ਰਾਈਸ ਇੱਕਦਮ ਹੀ $10-20 $50 ਵੱਧ ਗਈ ਤੇ ਇੱਕਦਮ ਹੀ $100 ਘਟ ਗਈ। ਇਹ ਸਿੰਪਲੀ ਰੀਜ਼ਨ ਇਹ ਸੀ ਕਿ ਜਿੰਨੀਆਂ ਵੀ ਵੇਲਸ ਹੁੰਦੀਆਂ, ਵੱਡੀਆਂ ਇਨਵੈਸਟਮੈਂਟਸ ਹੁੰਦੀਆਂ, ਉਹ ਪਹਿਲਾਂ ਉੱਥੇ ਪੈਸਾ ਪਾਰਕ ਕਰ ਦਿੰਦੇ ਆ। ਐਸ ਸੂਨ ਐਜ਼ ਮਾਰਕੀਟ dipped, markets go steady, start coming back up, they take their investment out from gold and start pumping back into the market. So it's a rotation of money happening between gold market and crypto. So ਇਹ ਚੀਜ਼ਾਂ rotate ਹੁੰਦੀਆਂ ਰਹਿੰਦੀਆਂ ਆ। ਸੋ ਇਹ ਬਸ ਜਿਹੜੀ ਅਰਨਿੰਗਸ ਦੀਆਂ ਸਾਰਿਆਂ ਨਾਲੋਂ ਜ਼ਿਆਦਾ ਇਹ ਜਿਹੜੇ ਇੰਪੋਰਟੈਂਟ ਸੀਜ਼ਨ ਟਾਈਮ ਹੁੰਦਾ ਹੈ ਕਿ ਇੱਕ ਹੁੰਦੀਆਂ ਬਿਫੋਰ ਮਾਰਕੀਟ, ਇੱਕ ਹੁੰਦੀ ਆਫਟਰ ਮਾਰਕੀਟ। ਇਹ ਅਮਰੀਕਨ ਮਾਰਕੀਟ ਦੇ ਨੋਰਮਲੀ ਨਾਲ ਲਿੰਕ ਹੁੰਦੀਆਂ ਕਿ ਕਈ ਕੰਪਨੀਆਂ ਜਿਹੜੀਆਂ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਅਰਨਿੰਗ ਰਿਲੀਜ਼ ਕਰ ਦਿੰਦੀਆਂ ਆ, ਕਈ ਕੰਪਨੀਆਂ ਮਾਰਕੀਟ ਬੰਦ ਹੋਣ ਤੋਂ ਬਾਅਦ। ਆਈ ਆਲਵੇਜ਼ ਟਾਰਗੇਟ ਕਿ ਮੈਂ ਕਈ ਵਾਰ ਤਾਂ ਜੇ ਪਹਿਲਾਂ ਕਿਸੇ ਕੰਪਨੀ ਦੇ ਵਿੱਚ ਡਿਪ ਆ ਜਾਵੇ ਤੇ ਮੈਨੂੰ ਪਤਾ ਹੁੰਦਾ ਕਿ ਇਸ ਕੰਪਨੀ ਦੇ ਲਾਸਟ 2-3 ਅਰਨਿੰਗਸ ਬਹੁਤ ਵਧੀਆ ਰਹੀਆਂ ਆ, ਮੈਂ ਆਈ ਬਾਏ ਦੈਟ ਬਿਗ ਡਿਪ ਆਲ ਦ ਟਾਈਮ। ਦ ਸਿੰਪਲ ਰੀਜ਼ਨ ਇਜ਼ ਜਦੋਂ ਵੀ ਕਿਸੇ ਕੰਪਨੀ ਦੇ ਵਿੱਚ ਵੱਡੀ ਡਿਪ ਆਉਂਦੀ ਆ, ਇਟ ਡੈਫੀਨਿਟਲੀ ਕਮ ਬੈਕ ਅਪ। ਉਹ ਚਾਹੇ ਟੈਂਪਰੇਰੀ ਨਿਊਜ਼ ਹੁੰਦੀ ਆ, ਸ਼ਾਰਟ ਨਿਊਜ਼ ਹੁੰਦੀ ਆ, ਜਿਹਦੇ ਨਾਲ ਕੰਪਨੀ ਦੇ ਕੁਛ ਰੈਵਨਿਊਜ਼ ਅਫੈਕਟਡ ਆ ਜਾਂ ਕੰਪਨੀ ਦੀ ਪਰਫਾਰਮੈਂਸ ਅਫੈਕਟਡ ਆ। ਪਰ ਸਾਨੂੰ ਇਹ ਪਤਾ ਕਿ ਕੰਪਨੀ ਦੀ ਡਿਮਾਂਡ ਬਹੁਤ ਆ ਪ੍ਰੋਡਕਟਸ ਦੀ, ਸੋ ਕੰਪਨੀ ਇਜ਼ ਟਰਾਈਂਗ ਟੂ ਮੀਟ ਅਪ ਵਿਦ ਦੈਟ ਡਿਮਾਂਡ। ਤੇ ਉੱਥੇ ਇਹ ਬਹੁਤ ਇੰਪੋਰਟੈਂਟ ਹੁੰਦਾ ਕਿ ਇੱਦਾਂ ਦੀਆਂ ਡਿਪਸ ਨੂੰ ਬਾਏ ਕਰਕੇ ਰੱਖ ਲਓ। ਫਿਰ ਜਦੋਂ ਅਰਨਿੰਗਸ ਹੁੰਦੀਆਂ ਆ, ਯੂ ਡੋਂਟ ਨੀਡ ਟੂ ਹੋਲਡ ਇਟ, ਕਿਉਂਕਿ ਜਿੰਨੀ ਵਾਰ ਵੀ ਮੈਂ ਅਰਨਿੰਗਸ ਬਾਏ ਕਰਦਾ ਆ, ਆਈ ਡੋਂਟ ਹੋਲਡ them for very long time. I try to sell them or buy them more ਜੇ ਮੈਨੂੰ ਲੱਗਦਾ ਕਿ ਹਾਂ ਇਹਦੇ ਸ਼ੇਅਰ ਹੋਰ ਉੱਪਰ ਜਾਣੇ ਆ। ਤੇ I normally target last 2 hours before the report, ਜਿੱਦਾਂ 2 ਘੰਟੇ ਦਾ ਜਿਹੜਾ ਟਾਈਮ ਹੁੰਦਾ ਜਦੋਂ ਰਿਪੋਰਟ ਆਉਣੀ ਹੁੰਦੀ ਹੈ ਅਰਨਿੰਗਸ ਦੀ। ਯੂ ਕੈਨ ਆਈਦਰ ਬਾਏ ਦ ਸ਼ੇਅਰਸ ਬਿਫੋਰ ਮਾਰਕੀਟ ਕਲੋਜ਼, ਜੇ ਮਾਰਕੀਟ ਓਪਨ ਹੋਣ ਤੋਂ ਪਹਿਲਾਂ ਨੈਕਸਟ ਡੇ ਅਰਨਿੰਗਸ ਆਉਣੀਆਂ, ਤੇ ਉਹ ਤੋਂ ਇੱਕ ਦਿਨ ਪਹਿਲਾਂ ਮਾਰਕੀਟ ਬੰਦ ਹੋਣ ਤੋਂ ਪਹਿਲਾਂ ਤੁਸੀਂ ਉਸ ਚੀਜ਼ ਦੇ, ਜੇ ਉਹਦੇ 'ਚ ਡਿਪ ਆ ਚੁੱਕੀ ਆ ਜਾਂ ਪ੍ਰੋਫਿਟ ਟੇਕਿੰਗ ਹੋ ਚੁੱਕੀ ਆ, ਯੂ ਕੈਨ ਬਾਏ ਮੋਰ। ਤੇ ਸੇਮ ਜੇ ਮਾਰਕੀਟ ਬੰਦ ਹੋਣ ਤੋਂ ਬਾਅਦ ਸ਼ੁਰੂ ਹੋਣੇ ਆ, ਤਾਂ ਮਾਰਕੀਟ ਜਦੋਂ ਜਿਨ੍ਹਾਂ ਨੇ ਮਾਰਕੀਟ ਬੰਦ ਹੋਣ ਤੋਂ ਬਾਅਦ ਅਰਨਿੰਗਸ ਰਿਲੀਜ਼ ਕਰਨੀਆਂ ਤਕਾਲਾਂ ਨੂੰ, ਤੁਸੀਂ ਉਹਨਾਂ ਦੇ ਸ਼ੇਅਰ ਅਰਲੀ ਪਿਕ ਕਰ ਸਕਦੇ ਆ। ਦਿਨ ਦੇ ਵਿੱਚ ਡਿਪੈਂਡ ਕਰਦਾ ਕਿ ਜੇ ਉਹਦੇ ਵਿੱਚ ਡਿਪ ਹੈਗੀ ਆ, ਜਾਂ ਯੂ ਕੈਨ ਹੋਲਡ ਇਟ ਇਫ ਯੂ ਬੋਟ ਇਟ ਬਿਫੋਰ। ਤਾਂ ਆਈ ਆਲਵੇਜ਼ ਟੇਕ ਐਡਵਾਂਟੇਜ ਆਫ ਦੈਟ ਲਿਟਲ ਜ਼ੋਨ ਜਦੋਂ ਅਰਨਿੰਗਸ ਆਉਣੀਆਂ ਆ। ਫੋਰ ਐਗਜ਼ਾਮਪਲ ਇੰਟੈਲ ਦੀਆਂ ਅਰਨਿੰਗਸ ਆਈਆਂ ਸੀਗੀਆਂ, ਆਈ ਡੋਂਟ ਨੋ ਤੁਸੀਂ ਫੋਲੋ ਕਰਦੇ ਜਾਂ ਨਹੀਂ, ਪਰ ਉਹਨਾਂ ਨੇ ਮਿਸ ਕਰ ਦਿੱਤਾ ਆਪਣਾ ਰੈਵਨਿਊ ਟਾਰਗੇਟ। ਸੋ ਮੈਂ ਤੁਹਾਨੂੰ ਦਿਖਾਉਣਾ ਕਿ ਉਹਨਾਂ ਦੇ ਸ਼ੇਅਰਾਂ ਦੇ ਨਾਲ ਕੀ ਹੋਇਆ।
ਸੋ ਆਈ ਡੋਨਟ ਨੋ YouTube ਦੇ ਉੱਤੇ ਸਾਰਿਆਂ ਨੂੰ ਦੀਦਾ ਕਿ ਨਹੀਂ ਦੀਦਾ, ਆਈ ਕਾਂਟ ਸੀ ਬਿਗ। ਪਰ ਆਹ ਦੇਖੋ, ਆਹ ਇੰਟਲ ਦੀਆਂ ਅਰਨਿੰਗ ਸੀਗੀਆਂ, ਬਿਕੋਜ਼ ਇੰਟਲ ਵਾਲਿਆਂ ਦੇ ਸ਼ੇਅਰ ਲਾਸਟ ਟਾਈਮ ਵੀ ਇਦਾਂ ਹੀ ਕ੍ਰੈਸ਼ ਹੋਏ ਸੀ, ਬਿਕੋਜ਼ ਦੇ ਮਿਸ ਆਊਟ ਐਸਟੀਮੇਟਡ ਅਰਨਿੰਗਸ। ਸੌਰੀ, ਯਾ। ਸੋ ਆਹ ਦੇਖੋ, ਦਿਸ ਇਜ਼ ਅ ਪੰਪ। ਆਹ ਪੰਪ ਹੋਇਆ ਸੀਗਾ ਇੰਟਲ ਦੀ ਅਰਨਿੰਗ ਹੋਣ ਤੋਂ ਪਹਿਲਾਂ, ਕਿਉਂਕਿ ਸਾਰੇ ਐਕਸਪੈਕਟ ਕਰਦੇ ਸੀ ਕਿ ਸੈਮੀ ਕੰਡਕਟਰ ਦੀ ਡਿਮਾਂਡ ਸਾਰਿਆਂ ਨਾਲੋਂ ਜ਼ਿਆਦਾ ਦੁਨੀਆ ਦੇ ਵਿੱਚ। So Intel is one of them, but they don't realize it's actually the Nvidia and AMD that's driving the semiconductor market sales. Yeah, but Intel, what happened? ਇੱਥੇ earnings release ਹੋਈਆਂ, ਉਹਨਾਂ ਨੇ ਕਿਹਾ ਕਿ sorry guys, we haven't got much of revenue demands meeting up. So ਉਹਨਾਂ ਨੇ ਜਿਹੜੀਆਂ revenue ਦੀਆਂ ਜਿਹੜੀਆਂ demand ਸੀਗੀ, ਜਿੰਨੀ expectation ਸੀ analyst ਦੁਆਰਾ, ਉਹ they didn't meet. So share crashed right at the bottom. ਪਹਿਲੀ ਵਾਰ ਮੈਂ ਐਡਾ ਵੱਡਾ crash ਦੇਖਿਆ, and I missed that. I wish I was online that time. You could have opened the sell as soon as the earning comes. You could have made easily 4,000-5,000 here. Just one zone. Look. ਸੋ ਏਦਾਂ ਹੁੰਦਾ, ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਅਰਨਿੰਗਸ ਤੁਹਾਨੂੰ ਉਹ ਥੋੜਾ ਟਾਈਮ ਡੈਡੀਕੇਟ ਕਰਨਾ ਪੈਂਦਾ ਆ। ਇੰਟੈਲ ਇਜ਼ ਵਨ ਆਫ ਦੈਮ, ਜਿਹੜੀਆਂ ਬਹੁਤ ਵੱਡੇ ਕ੍ਰੈਸ਼ ਕਰਦੇ ਆ ਇੰਟੈਲ ਦੀ ਕੰਪਨੀ, ਬਿਕੋਜ਼ ਇਹਦੀ ਜਿਹੜੀ ਇੰਟੈਲ ਦੇ ਦ ਬਿਗ ਪ੍ਰੋਬਲਮ ਵਿਦ ਇੰਟੈਲ ਇਜ਼ ਈਵਨ ਦੋ ਦੇ ਮੇਕ ਵਨ ਆਫ ਦ ਵਰਲਡਸ ਫਾਸਟੈਸਟ ਪ੍ਰੋਸੈਸਰਸ ਫॉर द ਕੰਪਿਊਟਰਸ। ਇਹਨਾਂ ਕੋਲ ਲਾਇਸੈਂਸ ਜਿਹੜੀ ਆ ਇਨਕਮ ਬਹੁਤ ਆ, ਲਾਇਸੈਂਸ ਜਿਹੜੇ ਆ ਇਹਨਾਂ ਨੇ ਆਪਣੀ ਟੈਕਨੋਲੋਜੀ ਨੂੰ ਲਾਇਸੈਂਸ ਕੀਤਾ ਆ। ਦੇ ਲੈਟ ਇਟ ਐਨਵੀਡੀਆ, AMD ਜਾਂ ਹੋਰ ਜਿੰਨੇ ਵੀ ਚਿਪ ਮੇਕਰਸ ਆ ਉਹਨਾਂ ਨੂੰ ਯੂਜ਼ ਕਰਨ ਦਿੰਦੇ ਆਪਣੀ ਟੈਕਨੋਲੋਜੀ, ਸੋ ਇਨ ਐਕਸਚੇਂਜ ਦੇ ਚਾਰਜ ਦਾ ਮਨੀ। ਤੋ ਇਹਨਾਂ ਦੀ ਇਨਕਮ ਬਹੁਤ ਆ ਐਨਵੀਡੀਆ ਇੰਟੈਲ ਦੀ, ਬਿਕੋਜ਼ ਦੇ ਮਿਸ ਦੋਜ਼ ਅਰਨਿੰਗ ਐਸਟੀਮੇਟਸ। ਤੇ ਉਹ ਵੀ ਕੋਈ ਵੱਡੇ ਮਾਰਜਨ ਨਾਲ ਨਹੀਂ ਸੀ ਮਿਸ ਕੀਤਾ। ਇਫ ਆਈ ਰੀਡ, yeah. ਕਿਉਂਕਿ ਹੁਣ ਪੀਸੀ ਗਰੋਥ, ਇੱਕ ਹੋਰ ਚੀਜ਼ ਤੁਹਾਨੂੰ ਯਾਦ ਰੱਖਣ ਦੀ ਲੋੜ ਹੈ, ਇੰਟੈਲ ਦੇ ਵਿੱਚ ਕੰਪਿਊਟਰਾਂ ਦੀ ਡਿਮਾਂਡ ਬਹੁਤ ਘਟ ਗਈ ਆ ਹੁਣ, ਬਿਕੋਜ਼ ਮੋਸਟ ਆਫ ਦ ਵਰਲਡ ਇਜ਼ ਟਰਾਈਂਗ ਟੂ ਡਿਪੈਂਡ ਔਨ ਦ ਟੈਬਲੇਟਸ, ਫੋਨਸ। ਤੇ ਆਪਾਂ ਹੁਣ ਸਾਰਿਆਂ ਨੂੰ ਪਤਾ ਕਿ ਆਪਾਂ ਕਿੰਨੇ ਕੁ ਲੈਪਟਾਪ, ਕਿੰਨੇ ਕੁ ਕੰਪਿਊਟਰ ਯੂਜ਼ ਕਰਦੇ ਹਾਂ ਐਵਰੀਡੇ ਲਾਈਫ ਦੇ ਵਿੱਚ। ਸੋ ਉਹਦੇ ਕਰਕੇ ਵੀ ਜਿਹੜੀ ਇਹਨਾਂ ਦੀ ਡਿਮਾਂਡ ਆ ਬਹੁਤ ਘਟ ਗਈ ਆ, ਚਿਪਸੈਟ ਜਿਹੜੇ ਸਪੈਸ਼ਲੀ ਕੰਪਿਊਟਰਾਂ ਦੇ ਬਣਾਉਂਦੇ ਆ। ਸੋ ਦੈਟਸ ਅਨਦਰ ਰੀਜ਼ਨ, Q3 earnings and downgrades. ਸੋ ਯਾ ਇਹਨਾਂ ਦੀ ਜਿਹੜੀ ਐਕਸਪੈਕਟਡ ਸੀਗੀ, ਇਹਨਾਂ ਦੀ ਲਾਸਟ ਈਅਰ ਦੀ ਜਿਹੜੀ ਸੀਗੀ 57 ਬਿਲੀਅਨ ਸੀਗੀ। ਸੋ ਦਿਸ ਈਅਰ ਇਟ ਵਾਸ 52 ਬਿਲੀਅਨ। ਸੋ ਦੇਰ ਇਜ਼ ਅ ਬਿਗ ਡ੍ਰੌਪ ਇਨ ਦ ਰੈਵਨਿਊ ਆਫ ਦ ਕੰਪਨੀ। ਸੋ ਉਹਦੇ ਕਰਕੇ ਜਿਹੜਾ ਸ਼ੇਅਰਾਂ ਦੇ ਵਿੱਚ ਕ੍ਰੈਸ਼ ਹੋਇਆ। ਉਸ ਤੋਂ ਬਾਅਦ ਫਿਰ ਜਿਹੜੀ ਰਿਪੋਰਟ ਆਈ ਆ ਕਿ ਪੀਸੀ ਦੀ ਡਿਮਾਂਡ ਘਟ ਗਈ ਆ, ਕਿਉਂਕਿ ਇੰਟੈਲ ਇਜ਼ ਵਨ ਆਫ ਦ ਬਿਗੇਸਟ ਪੀਸੀ ਚਿਪ ਮੇਕਰਸ ਇਨ ਦ ਵਰਲਡ। ਸੋ ਉਸ ਕਰਕੇ ਉਹਨਾਂ ਦੇ ਸ਼ੇਅਰਾਂ ਨੂੰ ਸਗੋਂ ਹੋਰ ਧੱਕਾ ਲੱਗਾ ਕਿ ਇਹਨਾਂ ਦੀ ਰੈਵਨਿਊ ਤਾਂ ਆਲਰੇਡੀ ਸਲੋ ਹੋਇਆ ਆ, ਹੁਣ ਉੱਤੋਂ ਇਹਨਾਂ ਦੀ ਡਿਮਾਂਡ ਵੀ ਘਟ ਗਈ ਆ। ਸੋ ਮੀਨਸ ਨੈਕਸਟ ਅਰਨਿੰਗਸ ਦੇ ਵਿੱਚ ਇੰਟੈਲ ਦੀ ਜਿਹੜੀ ਰੈਵਨਿਊ ਹੋਰ ਘੱਟ ਹੋਣਾ। ਸੋ ਪੀਪਲ ਐਕਚੁਅਲੀ ਜਿਹੜੇ ਵੱਡੇ ਇਨਵੈਸਟਰਸ ਹੁੰਦੇ ਆ, ਦੇ ਟੇਕ ਦੇਅਰ ਇਨਵੈਸਟਮੈਂਟ ਆਊਟ ਐਂਡ ਦਿਸ ਇਜ਼ ਹਾਊ ਦੇ ਮੇਕ ਮਨੀ। ਸੋ ਇਹ ਜਿਹੜਾ ਉਹ ਘੰਟਾ 2 ਘੰਟੇ ਹੁੰਦੇ ਆ ਨਾ ਜਦੋਂ ਰਿਲੀਜ਼ ਹੁੰਦੀਆਂ ਆ, ਤੁਹਾਨੂੰ ਬਾਰ-ਬਾਰ ਮੈਂ ਕਹਿੰਦਾ ਰਹਿੰਦਾ ਜਿਹੜੀ investing.com ਹੈ ਉੱਤੇ ਜਾਓ, ਉੱਤੇ ਲਾਈਵ ਉਸੇ ਵੇਲੇ ਇਨਵੈਸਟਿੰਗ ਜਦੋਂ ਅਰਨਿੰਗਸ ਹੁੰਦੀਆਂ ਆ ਉਸੇ ਵੇਲੇ ਹੀ ਸ਼ੋ ਹੋ ਜਾਂਦੀਆਂ ਸਟ੍ਰੇਟ ਵੇ ਕਿ ਕੀ ਹੁੰਦਾ ਆ, ਕੀ ਨਹੀਂ ਹੁੰਦਾ, ਕਿੰਨੀ ਉਹਨਾਂ ਨੇ ਕਮਾਈ ਕੀਤੀ ਹੈ। ਇੱਕ ਵੀ ਰੈਡ ਫਿਗਰਸ ਕੈਨ ਕਾਜ਼ ਅ ਕ੍ਰੈਸ਼, ਬਿਗ ਮੇਜਰ ਕ੍ਰੈਸ਼ ਇਨ ਦ ਸ਼ੇਅਰਸ। ਇੱਕ ਸਿੰਪਲ ਰੈਡ ਫਿਗਰਸ, ਪਰ ਇਹਨੂੰ ਵਾਚ ਕਰਨਾ ਪੈਂਦਾ ਬਹੁਤ ਧਿਆਨ ਨਾਲ, ਇਹਨੂੰ ਪਹਿਲਾਂ ਤੋਂ ਇਨਵੈਸਟ ਕਰਨਾ ਪੈਂਦਾ ਆ, ਪਹਿਲਾਂ ਤੋਂ ਪ੍ਰਪੇਅਰ ਕਰਨਾ ਪੈਂਦਾ, ਪੁਰਾਣੀਆਂ ਉਹਦੀਆਂ ਅਰਨਿੰਗਸ ਦੇਖਣੀਆਂ ਪੈਂਦੀਆਂ, ਫਿਰ ਡਿਮਾਂਡ ਐਂਡ ਸਪਲਾਈ ਦੇਖਣੀ ਪੈਂਦੀ ਆ। ਹੁਣ ਇੰਟੈਲ ਸਿੰਪਲੀ ਆ, ਸਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਕਿੰਨੇ ਵੀ ਕੰਪਿਊਟਰ ਆ, i5, i7, i9 ਨਵੇਂ ਪ੍ਰੋਸੈਸਰ ਆਉਂਦੇ ਆ, ਬਟ ਹੁਣ ਉਨੀ ਡਿਮਾਂਡ ਘਟ ਗਈ ਆ। ਹੁਣ ਪੀਸੀ ਵਰਲਡ ਚਲ ਜਾਓ, ਕਰੀਸ ਵਗੈਰਾ UK ਦੇ ਵਿੱਚ ਜਿੱਥੇ ਕੰਪਿਊਟਰ ਵਿਕਦੇ ਆ, ਦੇ ਆਲ ਕਨਸੈਂਟਰੇਟਿੰਗ ਮੇਨਲੀ ਔਨ ਅਦਰ ਇਲੈਕਟ੍ਰੋਨਿਕ ਡਿਵਾਈਸਿਸ, ਅਦਰ ਥਿੰਗਸ ਰਿਲੇਟਡ ਟੂ ਨਾਟ ਔਨ ਕੰਪਿਊਟਰ। ਜਦੋਂ ਪਹਿਲਾਂ ਜਾਂਦੇ ਹੁੰਦੇ ਸੀ 10 ਸਾਲ ਪਹਿਲਾਂ, ਉਹਨਾਂ ਦਾ ਅੱਧਾ ਸਟੋਰ ਕੰਪਿਊਟਰ ਨਾਲ ਭਰਿਆ ਹੁੰਦਾ ਸੀ। ਹੁਣ ਜਾਓ, ਦੇ ਓਨਲੀ ਐਲੋਕੇਟ 20% of the space for the computers in the stores. So this is why the simple reason is because there's no demand. ਲੋਕੀ
ਅੱਜ-ਕੱਲ੍ਹ ਇੰਨੀ ਜ਼ਿਆਦਾ ਸ਼ਾਪਿੰਗ-ਸ਼ੂਪਿੰਗ ਕਰਦੇ ਨਹੀਂ ਕੰਪਿਊਟਰਾਂ ਦੀ, ਸਿਰਫ ਕਿਡਸ ਦੇ ਹੋਮਵਰਕ ਲਈ ਯੂਜ਼ ਹੁੰਦਾ, ਉਹ ਵੀ ਮੋਸਟਲੀ ਜ਼ਿਆਦਾ ਨਿਆਣੇ ਅੱਜ-ਕੱਲ੍ਹ ਟੈਬਲੇਟਸ ਦੇ ਉੱਤੇ ਡਿਪੈਂਡ ਕਰਦੇ ਆ। ਸੋ ਟੈਬਲੇਟਸ ਡਿਮਾਂਡ ਗੋਇੰਗ ਅਪ, ਦੈਟਸ ਵਾਈ ਸੈਮਸੰਗ ਸ਼ੇਅਰਸ ਆਰ ਗੁੱਡ। ਐਪਲ ਦੇ ਸ਼ੇਅਰ ਤਾਂ ਹੀ ਵੱਧਦੇ ਆ ਬਿਕੋਜ਼ ਸਿੰਪਲੀ ਇਹਨਾਂ ਦੀ ਡਿਮਾਂਡ ਬਹੁਤ ਹੈ ਇਹਨਾਂ ਦੇ ਹਾਰਡਵੇਅਰ ਦੀ। ਤੇ ਇਹੀ ਚੀਜ਼ਾਂ ਹੁਣ ਜੇ ਆਪਾਂ ਨੋਰਮਲੀ ਫਿਊਚਰ ਦੀ ਗੱਲ ਕਰੀਏ, ਹੁਣ ਫਿਊਚਰ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਕਿਹੜੀ ਹੋਣੀ ਆ? ਇਲੈਕਟ੍ਰੋਨਿਕ ਕਾਰਾਂ ਦੀ। ਪਰ ਦੈਨ ਵਰਲਡ ਕਾਂਟ ਰਿਲਾਈ ਔਨ ਇਲੈਕਟ੍ਰੋਨਿਕ ਕਾਰ, ਸੋ ਦੇयर ਮਸਟ ਬੀ ਅ ਸਬਸਟੀਟਿਊਟ ਅਦਰ ਦੈਨ ਇਲੈਕਟ੍ਰੋਨਿਕ ਐਂਡ ਫਿਊਲ। ਸੋ ਉਹਦੇ ਤੇ ਹੁੰਦਾ ਆ ਜਿਹੜੀ ਗ੍ਰੀਨ ਫਿਊਲ ਆ, ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਯੂਜ਼ ਹੁੰਦਾ ਆ what do you call God, had gone blank. Not hybrid, but yeah, hydrogen fuel ਜਿਹੜਾ ਆ hydrogen fuel cells. So that's the next big demand in the market because ਜਿਹੜਾ hydrogen fuel cell ਆ comparing to electricity is more reliable. Even though ਇਹਦੀ technology ਜਿਹੜੀ ਆ hydrogen fuel cell ਦੀ is more complicated than driving electric car, ਪਰ because ਦੁਨੀਆ ਦੇ ਵਿੱਚ future ਦੇ ਵਿੱਚ ਕੀ ਹੋ ਸਕਦਾ bad weathers ਹੋਣ, ਹੋ ਸਕਦਾ you know ਜਿੱਦਾਂ ਵੀ ਵਰਲਡ ਦੀ ਗਲੋਬਲ ਵਾਰਮਿੰਗ ਆ ਉਹਦੇ ਕਰਕੇ ਹੋ ਸਕਦਾ ਕਿ ਇਲੈਕਟ੍ਰੋਨਿਕ ਯੂਨਿਟਸ ਨੂੰ ਫਰਕ ਪਵੇ, ਹੋ ਸਕਦਾ ਕਿ ਧਰਤੀ ਕਦੀ ਇਲੈਕਟ੍ਰੋਨਿਕ ਪ੍ਰੋਡਿਊਸ ਕਰਨ ਦੇ ਕਾਬਿਲ ਹੀ ਨਾ ਰਵੇ ਇਨ ਅ ਲੌਂਗ ਟਰਮ ਫਿਊਚਰ। ਜਿਹੜੇ ਇਲੈਕਟ੍ਰੋਨ ਮੈਗਨੈਟਿਕਸ ਹੁੰਦੇ ਆ ਧਰਤੀ ਦੇ ਜਿਹਦੇ ਨਾਲ ਇਲੈਕਟ੍ਰੋਨਿਕ ਪ੍ਰੋਡਿਊਸ ਹੁੰਦੀ ਆ। ਈਵਨ ਐਨੀਥਿੰਗ, ਈਵਨ ਹੁਣ ਦੇਖ ਲਓ ਚਾਈਨਾ ਤੇ ਇੰਡੀਆ ਦੇ ਵਿੱਚ ਇਲੈਕਟ੍ਰੋਨਿਕ ਦੀ ਕਿੰਨੀ ਸਟਰਗਲ ਆ ਇਲੈਕਟ੍ਰਿਸਿਟੀ ਦੀ। ਸੋ ਦੇ ਕਾਂਟ ਮੀਟ ਅਪ ਦ ਡਿਮਾਂਡ। ਸੋ ਉਹਦੇ ਨਾਲ ਹੁਣ ਇਹ ਦੇਖੋ ਕਿ ਜੇ ਇਲੈਕਟ੍ਰਿਕ ਕਾਰਾਂ ਸਾਰੇ ਲੈਣ ਲੱਗ ਪਏ ਤਾਂ ਉਹਨਾਂ ਕੰਟਰੀਆਂ ਦੇ ਵਿੱਚ ਕਿੰਨਾ ਬੁਰਾ ਹਾਲ ਹੋ ਜਾਏਗਾ। ਸੋ ਦਿਸ ਇਜ਼ ਵਾਈ ਵਰਲਡ ਨੀਡ ਅਨਦਰ ਸਬਸਟੀਟਿਊਟ ਆਊਟ ਫਰੋਮ ਪੈਟਰੋਲ, ਡੀਜ਼ਲ ਤੋਂ ਤੇ ਇਲੈਕਟ੍ਰੋਨਿਕ ਤੋਂ ਇਲਾਵਾ ਇਸ ਦੈਟਸ ਹਾਈਡਰੋਜਨ ਸੈੱਲ ਜਿਹੜਾ ਹੁੰਦਾ ਆ ਇਟਸ it costs more in terms to have the compact tanks in the car to control the hydrogen and everything, ਪਰ ਇਹਦੀ refilling cost ਤੇ ਇਹਦੀ production cost is not expensive, so ਇਸ ਕਰਕੇ electronic ਦਾ substitute ਆ। even producing electronic now they start talking about hydrogen fuel cell as well, so there ਕਾਫੀ ਜ਼ਿਆਦਾ generators ਜਿਹੜੇ hydrogen generators produce ਕੀਤੇ ਜਾ ਰਹੇ ਜਿਹੜੇ electricity ਬਣਾ ਰਹੇ ਆ। So this is why world is not relying on electricity, ਪਰ ਆਉਣ ਵਾਲੇ 20-25 ਸਾਲਾਂ ਦੇ ਵਿੱਚ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਫਿਊਲ ਹਿਊਮੈਨਿਟੀ ਯੂਜ਼ ਕਰੂਗੀ ਇਟ ਵਿਲ ਬੀ ਹਾਈਡਰੋਜਨ ਫਿਊਲ ਸੈਲ। ਇਟ ਵਿਲ ਬੀ ਵੈਲ ਕੰਟਰੋਲ ਨਿਊਕਲੀਅਰ ਫਿਊਲ ਸੈਲਸ। ਜਿਹੜੇ ਜਿੱਦਾਂ ਹੁਣ ਸਾਰੀ ਦੁਨੀਆ ਇਸ ਜਿਹੜੇ ਜਿੰਨੇ ਵੀ ਨਿਊਕਲੀਅਰ ਸਾਇੰਟਿਸਟ ਆ ਦੇ ਆਰ ਟਰਾਈਂਗ ਟੂ ਕੰਪੈਕਟ ਦ ਨਿਊਕਲੀਅਰ ਇਨਟੂ atoms into small containers, so ਕਿਸੇ ਤਰ੍ਹਾਂ ਉਹਨੂੰ ਕੰਟੇਨ ਕੀਤਾ ਜਾ ਸਕੇ ਬਿਕੋਜ਼ ਇੱਕ ਨਿਊਕਲੀਅਰ ਐਟਮ ਕੈਨ ਪ੍ਰੋਡਿਊਸ ਲਾਈਕ ਪਤਾ ਨਹੀਂ ਕਿੰਨੀਆਂ ਸ਼ਹਿਰਾਂ ਦੀ ਇਲੈਕਟ੍ਰਿਸਿਟੀ ਪ੍ਰੋਡਿਊਸ ਕਰ ਸਕਦਾ। So this is why there are more substitute fuels, not just so a longer term ਜਿਹੜੇ ਇਨਵੈਸਟ ਕਰਦੇ ਆ they think like that ਕਿ ਕੱਲ ਨੂੰ ਡਿਮਾਂਡ ਕਿਹੜੀ ਚੀਜ਼ ਹੋਣੀ। This is why the people who invested in Tesla 10 years ago are millionaires and billionaires by now because they knew what's coming in the future and they knew how to keep an eye on it and how to pick the best company. ਇਹ ਕੰਪਨੀਆਂ this is why Tesla made the most of it because they completely dedicate themselves to electronic cars. ਜੇ ਹੋਰ ਕੰਪੇਅਰਿੰਗ ਕਰਦੇ ਦੇਖੋ ਹੋਰ ਦੁਨੀਆ ਦੇ ਵਿੱਚ ਬਹੁਤ ਕਾਰਾਂ ਸੀਗੀਆਂ। ਨਿਸ਼ਾਨ ਲੀਫ ਇਜ਼ ਵਨ ਆਫ ਦ ਫਰਸਟ ਮੋਸਟ ਪਪੂਲਰ ਇਲੈਕਟ੍ਰਿਕ ਕਾਰ ਸੀਗੀ ਮਾਰਕੀਟ ਦੇ ਵਿੱਚ, ਪਰ ਵਾਈ ਕੁਡਨਟ ਦੇ ਮੇਕ ਇਟ ਦ ਮੋਸਟ ਆਫ ਇਟ ਬਿਕੋਜ਼ ਉਹਨਾਂ ਨੇ ਟਾਈਮ ਦੇ ਰਹਿੰਦੇ ਹੋਰ ਕਾਰਾਂ ਜਾਂ ਹੋਰ ਵੇਰੀਏਸ਼ਨਸ ਨਹੀਂ ਦਿੱਤੀਆਂ ਲੋਕਾਂ ਨੂੰ। So Tesla, the reason they gone more in demand because they just completely concentrate on electronic and then they advertise themselves. They are better in technology. Even ਉਹਨੇ ਕਾਰਾਂ ਅੱਜ ਵੀ ਜਿਹੜੀਆਂ ਆ ਚੇਪੂ ਕਾਰਾਂ ਸਾਦੇ ਉਹਨਾਂ ਨੂੰ ਬਿਕੋਜ਼ ਉਹਨਾਂ ਨੇ ਕੋਈ they not very strong. Most of people complained about it, loose parts and screws ਨਹੀਂ ਲੱਗੇ ਹੋਏ ਚੱਜ ਨਾਲ ਇੰਜਨਾਂ ਦੇ ਵਿੱਚ ਜਾਂ there are a lot of other complaints about Tesla cars, but then that doesn't drive their sales down because simply Tesla is brand itself and ਉਹਦੀ ਡਿਮਾਂਡ ਬਹੁਤ ਜ਼ਿਆਦਾ ਆ ਤੇ ਉਹਨਾਂ ਨੇ ਟਾਈਮ ਰਹਿੰਦੇ ਹੋਏ ਉਹ ਮਾਰਕੀਟ ਨੂੰ ਕਵਰ ਕਰ ਲਿਆ। ਹੁਣ ਜਿੰਨੀਆਂ ਵੀ ਇਲੈਕਟ੍ਰਿਕ ਕਾਰ ਕੰਪਨੀਆਂ ਆਉਣੀਆਂ ਆ ਜਾਂ ਆਉਣੀਆਂ ਆ ਫਿਊਚਰ ਦੇ ਵਿੱਚ ਉਹਦਾ ਕੀ ਕੰਪੈਰੀਜ਼ਨ ਹੁੰਦਾ ਆ, ਦਿਸ ਵਿਲ ਬੀ ਨੈਕਸਟ ਟੈਸਲਾ।
ਦਿਸ ਵਿਲ ਬੀ ਨੈਕਸਟ ਟੈਸਲਾ, ਦਿਸ ਵਿਲ ਬੀ ਨੈਕਸਟ ਟੈਸਲਾ। ਕਦੀ ਸੁਣਿਆ ਕਿ ਇਹ ਕਾਰਾਂ ਦੀ ਕੰਪਨੀ, ਕੋਈ ਨਵੀਂ ਇਲੈਕਟ੍ਰੋਨਿਕ ਕਾਰਾਂ ਦੀ ਕੰਪਨੀ ਆਈ ਆ, they start comparing, oh, this will be next Mercedes, this will be next BMW. No, nobody bothers about these companies anymore. Even though um, Mercedes ਜਾਂ ਹੋਰ ਕੰਪਨੀਆਂ ਜਿਹੜੀਆਂ ਆ ਉਹਨਾਂ ਦੀ ਡਿਮਾਂਡ ਜ਼ਿਆਦਾ ਆ ਟੈਸਲਾ ਦੇ ਨਾਲੋਂ ਦੁਨੀਆ ਦੇ ਵਿੱਚ, but still Tesla earns more revenue comparing to the very large car producing companies. Because ਜਿਹੜੀ ਇਹਨਾਂ ਦੀ ਪ੍ਰਾਈਸ ਆ, ਪ੍ਰੋਫਿਟ ਮਾਰਜਨ ਬਹੁਤ ਵੱਡਾ ਟੈਸਲਾ ਦਾ, so they kept their profit margin. So this is why they're earning billions and billions and meeting their demand, because they're taking advantage of demand in the market. Because ਹੁਣ ਵੀ ਤੁਸੀਂ ਦੇਖ ਲਓ, ਕੋਈ BMW ਦੀ ਕਾਰ ਆਉਂਦੀ ਆ, Mercedes ਦੀ ਆਉਂਦੀ ਆ, even though Mercedes cars are a lot better than Tesla cars in electricity, but because of brand, the way the Elon Musk built his brand, ਉਹਦੀ ਡਿਮਾਂਡ ਸਾਰਿਆਂ ਨਾਲੋਂ ਜ਼ਿਆਦਾ Mercedes ਦੀਆਂ ਕਾਰਾਂ ਦੇ ਨਾਲੋਂ ਵੀ। ਸੋ this is why you will never see a comparison. ਤੁਸੀਂ ਬਹੁਤ ਸਾਰੇ ਕੰਪੈਰੀਜ਼ਨ ਦੇਖੇ ਹੋਗੇ ਮਾਰਕੀਟ ਦੇ ਵਿੱਚ, ਜਾਂ ਜਿਹੜੇ ਲੋਕੀ ਟੈਸਟ ਡਰਾਈਵ ਕਰਦੇ ਕਾਰਾਂ, only comparison they do is, oh, comparing to Tesla, this electric car company is a lot better. Comparing to Tesla, this electric car is this better. Comparing to Tesla Model 3, comparing to Tesla Model Y. So this is why they pick everything and anything against Tesla to compare. And this is what giving them a free advertisement. And people think, if they're comparing this car against Tesla, why can't I just buy Tesla? Simple. So this is why it's a hype, it's a marketing, and it's a brand. Elon Musk himself, the way he built up his brand portfolio, the way he deal with the media and everything, it just drives his business massively. And coming in future, ਉਹਨਾਂ ਦੀ SpaceX ਕੰਪਨੀ ਆ, ਹੁਣ ਬਹੁਤ ਸਾਰੇ ਲੋਕੀ ਆ, ਆਪਾਂ ਵੀ ਗੱਲ ਕੀਤੀ ਸੀ। So if we talk about space technology now, right, ਆਪਾਂ ਸਾਰਿਆਂ ਨੇ ਕਿੰਨਾ ਵਰਜਨ ਮੀਡੀਆ, ਜਿਹੜੀ ਵਰਜਨ ਗੈਲੈਕਟਿਕ ਸੀਗੀ, ਉਹਦੇ ਤੇ ਕਿੰਨਾ ਕਨਸੈਂਟਰੇਟ ਕੀਤਾ ਕਿ ਉਹਨਾਂ ਦੀ ਫਲਾਈਟ ਜਾ ਰਹੀ ਆ, ਦੇ ਗੋਣਾ ਟੇਕ, ਰਾਈਟ, ਵੀ ਆਲ ਕਨਸੈਂਟਰੇਟ ਔਨ ਦੈਟ ਬਲੂ ਰੀਜਨ, ਵੀ ਆਲ ਕਨਸੈਂਟਰੇਟ ਔਨ ਦੈਟ ਕਿ ਉਹਨਾਂ ਦੇ ਬੰਦੇ ਜਾਣੇ ਆ ਸਪੇਸ ਦੇ ਵਿੱਚ। ਬਟ ਦੈਨ ਟੈਸਲਾ ਜਿਹੜੀ ਆ, ਈਲਨ ਮਸਕ ਕੰਪਨੀ SpaceX is already doing that. ਉਹ ਇਹਨਾਂ ਕੰਪਨੀਆਂ ਨਾਲੋਂ 1000 ਗੁਣਾ ਜ਼ਿਆਦਾ ਐਡਵਾਂਸਡ ਆ already. Landing the rockets back to Earth, taking the astronauts to to the space stations and everything. They're already doing that. They already won the contract to take humans to Mars, humans to Moon. And even though they won't get to go to Mars for the American government or anything, but they will do for themselves. They will have only any power ban ਚੁੱਕੀ ਆ SpaceX ਦੀ, and that company is not a public company. ਉਹ ਮਾਰਕੀਟ ਦੇ ਵਿੱਚ ਹੈ ਹੀ ਨਹੀਂ ਗੀ SpaceX. And this is where Elon Musk the next vision is X. ਉਹਨੇ, ਜੇ ਤੁਸੀਂ ਦੇਖੋ, ਉਹਦੀ ਜਿਹੜੀ ਐਕਚੁਅਲ ਕੰਪਨੀ ਆ, ਜਿਹੜੀ what he want to do is in the future is a company called X. And this company is already registered for him. ਉਹਦੀ ਕੰਪਨੀਆਂ ਬਣੀ ਹੋਈ, ਪਰ ਉਹਦੇ ਅੱਜ ਤੱਕ ਵੀ ਉਸ ਕੰਪਨੀ ਦਾ ਜਾਂ ਡੋਮੇਨ ਜਾਂ ਹੋਰ ਵੀ ਕੋਈ ਚੀਜ਼ ਯੂਜ਼ ਨਹੀਂ ਕੀਤੀ ਹੈਗੀ। ਹੀ ਸਟਿਲ ਓਨਸ ਦ ਡੋਮੇਨ, ਹੀ ਸਟਿਲ ਓਨਸ ਦ ਐਵਰੀ ਰਾਈਟ ਆਫ ਐਕਸ। ਤਾਂ ਹੀ ਉਹਦੀਆਂ ਜਿੰਨੀਆਂ ਵੀ ਮੋਸਟਲੀ ਜਿਹੜੀਆਂ ਮਾਡਲਸ ਹੁੰਦੇ ਜਾਂ ਕਿੱਦਾਂ ਆ, ਉਹ ਸਾਰਾ ਕੁਛ ਐਕਸ ਦੇ ਉੱਤੋਂ ਜਾਂ ਸਿੰਗਲ ਲੈਟਰਸ ਡਿਜਿਟ ਤੋਂ ਹੁੰਦਾ, SpaceX. So X ਜਿਹੜਾ ਉਹਦੇ ਬਹੁਤ important ਆ। So this is where the world coming in the future is, where SpaceX, Tesla, Solar City, BioNTech and ਹੋਰ ਵੀ ਜਿੰਨੀਆਂ ਵੀ ਉਹਦੀਆਂ ਜਿਹੜੇ ਵੱਡੇ ਬ੍ਰਾਂਡਸ ਆ ਬਣੇ ਹੋਏ, ਜਿਹੜੇ different type of technology, they might come under one roof to bring it all together as a one public company. So that will be the one of the world's biggest company basically. ਕਿ ਕੋਈ ਜਿਹੜਾ ਉਹਦੇ ਲਾਗੇ ਛਾਗੇ ਵੀ ਨਹੀਂ ਲੱਗ ਸਕਦਾ in terms of technology wise, in terms of how much they can affect, how many products they own or manufacture for this world. So ਬਹੁਤ ਸਾਰਾ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਜੁੜੀਆਂ ਹੁੰਦੀਆਂ ਇੱਕ ਦੂਜੇ ਨਾਲ। even though SpaceX itself comes public, ਦੁਨੀਆ ਦੀ ਸਾਰਿਆਂ ਨਾਲੋਂ ਪਪੂਲਰ ਕੰਪਨੀ ਬਣ ਜਾਏਗੀ। ਜਿੰਨੇ ਵੀ ਵਰਜਨ ਦੇ ਆ ਜਾਂ ਬਲੂ ਰੀਜਨ ਦੇ ਇਨਵੈਸਟਰਸ ਆ, they will all take the investment out from these companies and invest into SpaceX. Simple reason is SpaceX got a proven record to take not just people to the space, but actually they doing it in and out all around. And their tests
the technology they advance, ਜਿੰਨੇ ਵੀ ਉਹਨਾਂ ਦੇ ਆਪਣੇ rockets ਆ ਜਾਂ space shuttles ਆ, they are developed at the most advanced level, you know, ਜਿਹੜੀਆਂ ਏਦਾਂ ਦੀ ਤੇ ਹੋਰ ਵੀ ਜਿਹੜੀਆਂ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਆ like catching a rocket basically, so ਜਿਹੜੀ ਉਹਨਾਂ ਦੀ future technology ਆ SpaceX ਦੀ, where they're going to catch rocket in the mid air, you know, ਜਦੋਂ rocket land ਹੁੰਦਾ ਆ, ਹੁਣ ਤਾਂ earth ਨੂੰ touch ਕਰਦਾ, before now they trying to propel the legs, where that catching the rockets between those two legs and then holding the rocket and getting the other things ready under the rocket. And I think Kandeyaki, if I'm not wrong, I think within 1 hour that rocket will be ready to go back to the space again. It came to the bench. So this is what they're working on. And it's imagine at the moment it takes months for one rocket to come back on Earth and get ready to send it back again to the space. So that how much technology is, you know, going behind that process, behind that thoughts. ਤੇ ਕਿੱਦਾਂ ਉਹਨਾਂ ਨੇ ਉਹ ਚੀਜ਼ ਡਿਵੈਲਪ ਕਰਨੀ ਆ। ਸੋ ਇਮੈਜਿਨ ਇੱਦਾਂ ਦੀ ਟੈਕਨੋਲੋਜੀ ਫਿਊਚਰ ਦੇ ਵਿੱਚ ਜੇ ਇਹ ਕੰਪਨੀ ਪਬਲਿਕ ਹੋਈ, ਹਾਊ ਮਚ ਮੈਸਿਵ ਡਿਫਰੈਂਸ ਇਟ ਵਿਲ ਮੇਕ ਟੂ ਪੀਪਲਸ ਲਾਈਵਸ, ਐਂਡ ਕਿੰਨੇ ਜ਼ਿਆਦਾ ਇਨਵੈਸਟਰ ਅਟਰੈਕਟ ਹੋਣਗੇ ਇੱਦਾਂ ਦੀ ਕੰਪਨੀ ਨੂੰ। ਸੋ ਦਿਸ ਇਜ਼ ਵਾਈ it's very important to see the future, very important to know the future, and very important to find those little things. So yeah, mainly what I was talking about earnings, these are the things that attract the earning investment. The ਵਧੀਆ company, ਵਧੀਆ product ਤੇ ਵਧੀਆ demand attracts a better share price, always and always. It doesn't matter ਜਿਹੜੀ ਇਹ ਲੋਕੀ ਕਈ ਗੱਲ ਕਰਦੇ ਆ ਕਿ valuation ਜਾਂ ਕਿੱਦਾਂ ਹੁੰਦੀ ਆ, even though I do talk about valuation, ਪਰ ਉਹ ਡਿਪੈਂਡ ਕਰਦਾ ਹੁੰਦਾ ਉਸ ਕੰਪਨੀ ਦੀ ਪ੍ਰੋਡਕਟ। ਕਈ ਕੰਪਨੀਆਂ ਦੇ ਪ੍ਰੋਡਕਟ ਦੀ ਡਿਮਾਂਡ ਐਂਡ ਉਹਦੀ ਸਪਲਾਈ ਦੇ ਕੰਪੈਰੀਜ਼ਨ ਵੈਲਿਊਏਸ਼ਨ ਡਜ਼ਨਟ ਵਰਕ। ਮਾਰਕੀਟ ਵੈਲਿਊ ਉਸ ਕੰਪਨੀ ਦੀ ਕਿੰਨੀ ਆ ਅਕੋਰਡਿੰਗ ਟੂ ਕੰਪਨੀ ਕੀ ਪ੍ਰੋਡਿਊਸ ਕਰਦੀ ਆ, ਇਟ ਡਜ਼ਨਟ ਗੈਟ compared against that. ਉਹਦੀ ਡਿਮਾਂਡ ਹੁੰਦੀ ਹੈ ਕਿ ਉਹਦੀ ਜਿਹੜੀ ਸ਼ੇਅਰ ਪ੍ਰਾਈਸ ਹੈ, ਇਟ ਡਿਪੈਂਡ ਔਨ ਦਾ ਡਿਮਾਂਡ। ਉਹਦੀ ਡਿਮਾਂਡ ਕਿੰਨੀ ਆ, ਕਿੰਨੇ ਇਨਵੈਸਟਰਸ ਆ ਉਸ ਕੰਪਨੀ ਦੇ ਕੋਲ। ਐਂਡ ਆਈ ਥਿੰਕ ਟੈਸਲਾ ਹੈਜ਼ ਪ੍ਰੂਵਨ ਐਵਰੀਬਡੀ ਰੋਂਗ ਇਨ ਫਾਈਨੈਂਸ਼ੀਅਲ ਮਾਰਕੀਟ ਕਿ ਕੋਈ ਵੀ ਕੰਪਨੀ ਜਿਹੜੀ ਆ ਉਹ ਬਹੁਤ ਵੱਡੀ ਹੋ ਸਕਦੀ ਆ। ਆਪਣੇ ਰੀਜਨਲੀ ਜਿਹੜੇ ਫਾਈਨੈਂਸ਼ੀਅਲ ਜਿਹੜੇ ਐਨਲਿਸਟ ਆ, ਜਿੰਨਾ ਉਹਨੂੰ ਕੰਪੇਅਰ ਕਰਦੇ ਆ ਕਿ ਉਹ ਇਸ ਕੰਪਨੀ ਦੇ ਇੰਨੇ ਫਾਈਨੈਂਸ਼ੀਅਲਸ ਆ, ਇਹਦੇ ਸ਼ੇਅਰ ਇੰਨੇ ਹੋਣੇ ਚਾਹੀਦੇ ਆ। ਈਵਨ ਬਹੁਤ ਸਾਰੇ ਲੋਕੀ, ਜਦੋਂ ਮੈਂ ਵੀ ਪਹਿਲਾਂ ਟੈਸਲਾ ਦੀ ਵੀਡੀਓ ਜਿੰਨੀ ਵਾਰ ਵੀ ਮੈਂ ਪਾਈ ਆ, ਆਈ ਟੋਲਡ ਯੂ ਗਾਇਸ ਦਿਸ ਇਜ਼ ਅ ਗੁੱਡ ਬਾਇੰਗ ਓਪਰਚੁਨਿਟੀ, ਤਾਂ ਬਹੁਤ ਸਾਰੇ ਲੋਕਾਂ ਨੇ ਥੱਲੇ ਆਰਗੂਮੈਂਟ ਕੀਤੇ ਕਿ ਉਹ ਦਿਸ ਇਜ਼ ਐਕਸ, ਸਟਾਪ ਪ੍ਰਮੋਟਿੰਗ ਟੈਸਲਾ, ਉਹ ਦਿਸ ਇਜ਼ ਓਵਰਵੈਲਿਊਡ ਸ਼ੇਅਰ ਐਂਡ ਬਲਾ ਬਲਾ ਬਲਾ। ਬਟ ਵਾਟ ਆਈ ਕੈਨ ਸੀ, ਨਾਟ ਐਵਰੀਬਡੀ ਐਲਸ ਕੈਨ ਸੀ। ਕਈ ਲੋਕੀ ਜਿਨ੍ਹਾਂ ਨੇ ਟੈਸਲਾ ਤੋਂ ਪੈਸਾ ਬਣਾਇਆ, ਦਿਸ ਇਜ਼ ਹਾਊ ਦੇ ਮੇਡ ਦਾ ਮਨੀ। ਦੇ ਡੋਂਟ ਕੇਅਰ ਅਬਾਊਟ ਅਦਰ ਪੀਪਲਸ ਵਿਊ, what they do is they care about their gut instinct, and they know what's the demand and supply going to happen in the future. Don't just think about today ki aaj kinni hai, but think about the future as well. Agge 5 10 20 ਸਾਲ ਦੇ ਵਿੱਚ ਕਿੱਦਾਂ ਟੈਕਨੋਲੋਜੀ ਚੇਂਜ ਹੋਣ ਵਾਲੀ ਹੈ, ਕਿੱਦਾਂ ਡਿਮਾਂਡ ਤੇ ਇਹਦਾ ਇਫੈਕਟ ਪੈ ਸਕਦਾ, ਐਂਡ this is where everything get affected, ਠੀਕ ਹੈ ਨਾ। So I hope earnings ਦੇ ਵਿੱਚ ਹੁਣ, you know, you guys be more clear, because next week is more another big week. ਕਾਫੀ ਵੱਡੀਆਂ ਕੰਪਨੀਆਂ ਦੀਆਂ earnings ਹੋਣੀਆਂ ਮੋਰਲੇ ਵੀਕ ਵੀ, and we will see how the things are going, and target. I might try to put the video up in the evening. I'll tell you guys what's available for next week. But no, you can try investing.com ਤੇ earnings calendar ਤੇ ਜਾ ਕੇ, then you can see ਕਿ ਕੱਲ ਨੂੰ ਪਰਸੋਂ ਨੂੰ ਕੱਲ ਨੂੰ ਜਿਹੜੀਆਂ earnings ਹੋਣੀਆਂ ਕਿੱਦਾਂ ਹੋਣੀਆਂ ਤੇ ਉਹ ਸਾਰਾ ਕੁਝ। ਸੋ ਸ਼ੀਬਾ, ਕੱਲ ਦਾ ਸ਼ੀਬਾ ਨੇ ਬੜਾ ਕਹਿਰ ਢਾਇਆ ਆ।
Yeah, Shiba, it's 40% jump from yesterday actually. Wow, that's really, really, really is pushing up the price. So ek din da chart hai Shiba da. Look at that. That's just one day. Something is happening behind Shiba. I think it's if you look at it, the bottom part, look, the quantity is coming into the Shiba. Investment ਜਿੰਨੀ Shiba ਦੇ ਵਿੱਚ investment ਆ ਰਹੀ ਹੈ, you know. Whoa, this is amazing, man. ਕੁਛ ਨਾ ਕੁਛ ਤਾਂ ਹੈ। I think ਜਿਹੜਾ ਵੱਡੇ ਪੰਪ ਦੀ ਇੱਕ ਗਰੁੱਪ ਆ ਕ੍ਰਿਪਟੋ ਦਾ ਟੈਲੀਗ੍ਰਾਮ ਤੇ, there's millions of people in that group. They're talking about there will be one coin today that will be pumped to 300, 400%. So they haven't shared it yet, ਕਿਹੜਾ ਪੰਪ ਉਹ ਕਰ ਰਹੇ ਆ, but I think if I'm not wrong, it looked like to me to this is going to be Shiba this way, but I'm not sure. So let's see. I already invested in Shiba anyway a long time ago, so 43% up. ये देखो 43% up Shiba in one day, basically. That's it. It's all about keeping an eye on Shiba now कि आज की ਹੁੰਦਾ ਪਿਆ ਇਹਦੇ ਤੇ. It will be a make or break for Shiba. I think ਜੇ ਤਾਂ ਇਹਦੇ ਚ ਅੱਜ profit taking ਹੋ ਗਈ ਬਹੁਤ ਵੱਡੀ later on in the evening, it might be end of Shiba in terms of ਪਰ ਜੇ ਇਹ genuine pump ਆ, means genuine investment ਆਉਂਦੀ ਆ, then the Shiba might have a very long future in terms of ਜਿੱਥੇ ਤੱਕ ਮੈਨੂੰ ਯਾਦ ਹੈ, when I looked at Shiba at the lowest level, it was 47th coin in the market from top 10. So now it's come back to 13th biggest coin again. So it's doing well, to be honest. Shiba is really doing well. ਬਾਈਨੈਂਸ ਜਿਹੜਾ BNB ਆ, ਉਹ ਵੀ ਇੱਕ ਬਹੁਤ ਵਧੀਆ ਕੋਇਨ ਆ। ਕਾਫੀ ਬਹੁਤ ਚਿਰ ਪਹਿਲਾਂ ਮੈਂ ਇਨਵੈਸਟ ਕੀਤਾ ਸੀ ਇਹਦੇ ਚ। The simple reason is because Binance decided not to list stock their shares, so their coin is the main stock for that Binance company. So that's the BNB. It's 481 basically. Cardano is dropped. A bit shocked to me, to be honest. Cardano ਮੈਨੂੰ ਲੱਗਦਾ ਆ ਕਿ it due another jump. Solana is doing well, 20% last 7 ਦਿਨਾਂ ਦੇ ਵਿੱਚ grow ਹੋਇਆ. XRP is doing bad as well, actually. XRP $1 literally. Dogecoin is kind of steady. 24 ਸੈਂਟ ਦੇ ਉੱਤੇ ਆ, ਲਾਸਟ 7 ਦਿਨਾਂ ਦੇ ਵਿੱਚ 5% grow ਹੋਇਆ. Terra Luna, that's something good as well. Last 7 days ਦੇ ਵਿੱਚ they grown 14%. Shiba Inu last 7 days ਦੇ ਵਿੱਚ 53% grown ਹੋਇਆ. So ਜਿਨ੍ਹਾਂ ਨੇ last week Shiba Inu buy ਕੀਤਾ ਸੀ, they up 53% already in their money. So ਜਿਹੜਾ ਲਾਸਟ 7 ਦਿਨਾਂ ਵਿੱਚ ਸਾਰਿਆਂ ਨਾਲੋਂ ਜ਼ਿਆਦਾ coin pump ਹੋਇਆ is OKB 63%. Shiba Inu second largest gainer actually from last 7 days, 53%. Zcash is 48.97. Nexo is 46.77. Harmony One, ਮੈਂ ਬਹੁਤ ਚਿਰ ਪਹਿਲਾਂ recommend ਕੀਤਾ ਸੀ coin, is doing well as well. It's 30%. Solana is 19% up back in last 7 days. So Solana is doing well as well. ਜੇ 24 ਘੰਟਿਆਂ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ coin ਦੇਖੀਏ ਤਾਂ Shiba Inu is pumped 41% in last 24 hours. So it looks like something is happening in Shiba Inu. What's happening, we don't know. Let's see if we investigate more into Shiba.
Historical data. Yeah, if you look at it, it's got the largest volume. Look at the volumes coming in Shiba. Last 24 ਘੰਟੇ ਦੇ ਵਿੱਚ look, and that's the valuation. ਇੱਕ ਦਿਨ ਪਹਿਲਾਂ ਇਹਦੀ ਇੰਨੀ valuation ਸੀ market cap, ਹੁਣ ਦੇਖੋ market cap. So this is why I always say market cap is nothing comparing to market cap ਹੈਗੀ ਆ ਕਿੰਨੇ ਇਨਵੈਸਟਰਸ ਆ ਤੇ ਕਿੰਨਾ ਪੈਸਾ ਉਹਨਾਂ ਨੇ ਇਨਵੈਸਟ ਕੀਤਾ। ਮਾਰਕੀਟ ਕੈਪ ਜਿਹੜੀ ਆ ਇੱਕ ਤੈਅ ਹੁੰਦੀ ਆ ਉਸ ਬੇਸ ਦੇ ਉੱਤੇ। ਸੋ ਜੇ ਮਾਰਕੀਟ ਕੈਪ ਭਾਵੇਂ ਡਬਲ ਵੀ ਹੋ ਜਾਵੇ, ਇਟ ਡਜ਼ਨਟ ਮੀਨ ਐਨੀਥਿੰਗ, ਕਿਉਂਕਿ ਉਸ ਦੇ ਵਿੱਚ ਇਨਵੈਸਟਰਸ ਬਹੁਤ ਜ਼ਿਆਦਾ ਆ। ਸੋ ਦਿਸ ਇਜ਼ ਵੇਅਰ ਬਿਟਕੋਇਨ ਜਾਂ ਇਥੀਰੀਅਮ, ਜਾਂ ਜੇ ਕੱਲ੍ਹ ਨੂੰ ਬਿਟਕੋਇਨ ਕ੍ਰੈਸ਼ ਹੋ ਜਾਂਦਾ ਆ, 8,000 ਦਾ ਰਹਿ ਜਾਂਦਾ, 10,000 ਦਾ ਰਹਿ ਜਾਂਦਾ, then still there will be some coins they will have a more bigger market cap than Bitcoin itself. So basically 24 ਅਕਤੂਬਰ ਨੂੰ ਜਿਹੜੇ ਇਹਦੇ ਐਡਰੈਸ ਆ 765,000 different addresses holding. Wow. Shiba Inu skyrockets surpassing 0.00036. Imagine ਜੇ Shiba Inu ਭਾਵੇਂ ਅੱਧਾ ਪੈਨੀ ਵੀ ਪਹੁੰਚ ਜਾਵੇ ਨਾ 0.5%, ਮਤਲਬ ਕਿੰਨੇ ਮਿਲੀਅਨਰ ਦੁਨੀਆ ਦੇ ਉੱਤੇ ਹੋਣੇ ਆ, ਕਿੰਨੇ ਮਿਲੀਅਨਰ ਦੁਨੀਆ ਦੇ ਉੱਤੇ ਹੋਣੇ ਆ, ਭਾਵੇਂ ਅੱਧਾ ਸੈਂਟ ਵੀ ਬਲੜੀ ਪਹੁੰਚ ਜਾਵੇ। Means 1 cent is really a big ask for Shiba Inu, big. But adha cent, oof, imagine that. Bloody hell. Because they're burning so much coins as well now, so that's what causing more demand in the market as well for the Shiba. All new time high coming for Shiba Inu. Robinhood adds Shiba to their survey to study clients' crypto preferences. So possibly that's another reason 16 ਘੰਟੇ ਪਹਿਲਾਂ ਇਹ ਨਿਊਜ਼ ਆਈ ਆ, because ਪਹਿਲਾਂ Robinhood ਨੇ decline ਕੀਤਾ ਸੀ, they're not going to add Shiba into their platform, but now they just add this one. Robinhood adds SHIB to their survey to study clients. Analysts say these reasons were behind Shiba Inu's 300% rise last month. ਇਹ ਤਾਂ ਪੁਰਾਣੀ 15 ਘੰਟੇ ਪਹਿਲਾਂ। Shiba Inu price analyst Shiba skyrockets 20% in a new all-time high incoming. Yeah. ਕੋਈ ਖਾਸ ਕੋਈ ਏਡੀ ਨਿਊਜ਼ ਹੈ ਨਹੀਂ ਗੀ ਸ਼ੀਬਾ ਇਨੂ ਬਾਰੇ ਜਿਹਦੇ ਕਰਕੇ ਸ਼ੀਬਾ ਦਾ ਪੰਪ ਹੋ ਰਿਹਾ। So possibly it could be the one of those private groups causing it, bringing in massively, like hundreds and millions of pounds basically to invest into these kind of coins. They look like people will get 300-400% rise soon. ਜੇ ਇਹ ਉਹ coin ਹੈ, the one I can think of, but let's see what's happening. And I hope, let's see some questions now. Anytime Ethereum long-term coin ਹੈ, ਜਿੰਨੇ ਵੀ top 10 top 20 coin ਹੈ, they mostly long term, because ਉਹਨਾਂ ਦੀ market value ਤੇ ਉਹਦੇ ਹਿਸਾਬ ਨਾਲ ਦੇਖੋ ਕਿ ਉਹਨਾਂ ਨੂੰ ਕਿੰਨੀ ਜ਼ਿਆਦਾ ਇਨਵੈਸਟਮੈਂਟ ਆ ਉਹਨਾਂ ਦੇ coins ਦੇ ਵਿੱਚ, so they definitely be there for long term. You can, sir, chat to Telegram group. There are 2 Telegram groups, one for the chat and one for the just for me to post things, news and stuff, ਤਾਂ ਕਿ ਉਹ ਜਿਹੜੀ news ਹੈ ਉਹ lost ਨਾ ਹੋ ਜਾਵੇ in the chat groups.
ਸੋ ਦੈਟਸ ਵਾਈ ਇੱਕ ਟੈਲੀਗ੍ਰਾਮ ਆ, ਤੁਸੀਂ ਇੱਕ ਦੂਜਾ ਟੈਲੀਗ੍ਰਾਮ ਗਰੁੱਪ ਆ, ਉਹ ਪਹਿਲੇ ਜਿਹੜਾ ਮੇਨ ਟੈਲੀਗ੍ਰਾਮ ਗਰੁੱਪ ਆ ਉਹਦੇ ਵਿੱਚ ਹੀ ਲਿੰਕ ਆ ਦੂਜੇ ਟੈਲੀਗ੍ਰਾਮ ਗਰੁੱਪ ਦਾ, ਸੋ ਯੂ ਕੈਨ ਜੁਆਇਨ ਦੈਟ ਚੈਟ ਗਰੁੱਪ ਐਜ਼ ਵੈਲ। ਕੈਲਕੂਲੇਟਰ ਕ੍ਰਿਪਟੋ ਦਾ ਇਟਸ ਦ ਸੇਮ ਵੇ ਡੈਫੀਨਿਟਲੀ, ਜਿੱਦਾਂ ਨੋਰਮਲ ਆਪਾਂ ਮੈਥਮੈਟਿਕਸ ਕਰੀਦੇ ਆ ਇਦਾਂ ਹੀ ਕੈਲਕੂਲੇਟਰ ਹੀ ਹੁੰਦੀ ਆ, ਸੋ ਦੇयर इज नो ਐਨੀ ਡਿਫਰੈਂਸ। ਨਹੀਂ ਜੀ, ਯੂ ਗੋਟ ਟੂ ਗਰੁੱਪਸ ਸਰ, ਦੋ ਗਰੁੱਪ ਆ ਮੇਰੇ, ਇੱਕ ਢਾਂਡਾ ਦੀ ਗ੍ਰੇਟ ਆ, ਇੱਕ ਦੂਜਾ ਆ। ਦੂਜਾ ਗਰੁੱਪ ਦਾ ਜਿਹੜਾ ਲਿੰਕ ਆ ਉਹ ਪਹਿਲੇ ਢਾਂਡਾ ਦੀ ਗ੍ਰੇਟ ਵਾਲੇ ਗਰੁੱਪ ਦੇ ਵਿੱਚ ਹੈਗਾ ਆ, ਜੇ ਤੁਸੀਂ ਉਹ ਜੋ ਗਰੁੱਪ ਜੁਆਇਨ ਕਰੋ ਉੱਥੇ ਤੁਸੀਂ ਚੈਟ ਵੀ ਕਰ ਸਕਦੇ ਆ ਇੱਕ ਦੂਜੇ ਨਾਲ। ਪਰ ਇੰਨਾ ਜ਼ਰੂਰ ਦੇਖਿਆ ਕਰੋ ਕਿ ਮੈਂ ਉਦੋਂ ਹੀ ਰਿਪਲਾਈ ਕਰ ਸਕਦਾ ਜਦੋਂ ਮੇਰੇ ਕੋਲ ਥੋੜਾ ਟਾਈਮ ਹੁੰਦਾ ਹੈ ਨਾ। ਆਈ ਡੂ ਰੀਡ ਸਮ ਟਾਈਮ ਮੈਸੇजेस, ਪਰ ਸਮ ਟਾਈਮ ਮੇਰੇ ਕੋਲ ਟਾਈਮ ਨਹੀਂ ਹੁੰਦਾ ਰਿਪਲਾਈ ਕਰਨ ਦਾ। So that's why if anybody want to ask any question, I always say send me question on Instagram, so I know individually ਜਿਹਨੇ ਕਿਸੇ ਨੇ ਮੈਸੇਜ ਭੇਜਿਆ ਹੁੰਦਾ। ਰਾਈਬਲ ਸਟਾਕ ਇਜ਼ ਅ ਗੁੱਡ ਸਟਾਕ, ਮੈਂ ਕੱਲ ਨਿਊਜ਼ ਪਾਈ ਸੀਗੀ, ਸੋ ਰੀਡ ਦੈਟਸ ਵਨ ਆਫ ਦਾ ਟੌਪ ਐਨਲਿਸਟ ਜਿਨ੍ਹਾਂ ਨੇ ਉਹ ਰਿਪੋਰਟ ਬਣਾਈ ਆ ਰਾਈਬਲ ਦੀ, and read about it, learn about it. Arrival is a good company, and obviously ਇਹਨਾਂ ਦੇ ਪ੍ਰੋਡਕਟ ਹਲੇ ਟੈਸਟ ਨਹੀਂ ਹੋਏ ਹੈਗੇ ਮਾਰਕੀਟ ਦੇ ਵਿੱਚ, ਪਰ the way they show their products, the factory manufacturing, ਤੇ ਉਹਨਾਂ ਨੇ ਹੁਣ ਜਿਹੜਾ ਨਵਾਂ ਨਿਊਜ਼ ਕੀਤਾ ਕਿ they going to reduce their expenses massively, so that will push up their investors, give them a bit more better hope. I have no idea why Litecoin and XRP not moving, to be honest, at the moment. I think probably because XRP been dragged from so long time. ਲੋਕੀ ਥੱਕ ਗਏ ਆ ਉਹਦੀ ਵੇਟ ਕਰਦੇ ਕਰਦੇ ਕੇਸ ਦੀ, because there was originally hope to case to be sorted out by August, then September, ਹੁਣ ਨਵੰਬਰ ਵੀ ਲੰਘ ਚੱਲੀ ਆ, and there's ਅਕਤੂਬਰ ਵੀ ਲੰਘ ਚੱਲੀ ਆ, and there is still no news on what's happening with the XRP. I think ਜਿਹੜਾ ਇਹ drag ਹੋ ਰਿਹਾ ਹੈ ਉਹਦੇ ਕੇਸ ਦੇ ਵਿੱਚ, that's causing investor to get out from XRP basically. So Litecoin, I think, has been pumped with the fake news few times. So investors don't like these things, and they ethical investors in there, they get out from things like that. So this is what caused Litecoin as well to push quite low. Apple earnings next week, ਭਾਜੀ ਅਸੀਂ ਤਾਂ 2 ਮਹੀਨੇ ਹੋ ਗਏ ਬਾਏ ਕਰਕੇ ਰੱਖਿਆ Apple, ਹੁਣ ਦੇਖਦੇ ਹਾਂ ਕੀ ਹੁੰਦਾ ਆ। Shiba, obviously it all depend on really it's doing well, ਕਿਉਂਕਿ Shiba ਦੇ ਵਿੱਚ ਤਾਂ obviously ਕੋਈ ਇੰਨਾ ਮਹਿੰਗਾ ਨਹੀਂ coin ਹੈਗਾ, so you can invest as much as you want. ਜੇ ਤੁਹਾਨੂੰ ਪੈਸਾ ਨਹੀਂ ਚਾਹੀਦਾ, you can invest in whichever coin you want and you can keep it. Snap down 25% simply, I think ਤੁਸੀਂ ਦੇਖਿਆ ਹੋਣਾ ਗੂਗਲ ਵੀ ਡਾਊਨ ਆ, ਫੇਸਬੁੱਕ ਵੀ ਡਾਊਨ ਆ, ਤੇ ਹੋਰ ਵੀ ਕਾਫੀ ਸੋਸ਼ਲ ਮੀਡੀਆ ਕੰਪਨੀਆਂ ਦਾ ਸਟਾਕ ਡਾਊਨ ਆ। ਦ ਸਿੰਪਲ ਰੀਜ਼ਨ ਇਜ਼ ਜਿਹੜਾ ਐਪਲ ਨੇ ਨਵਾਂ ਪ੍ਰਾਈਵੇਸੀ ਸੈਟਿੰਗ ਲਾਂਚ ਕੀਤੀ ਸੀ, ਉਹਦੇ ਨਾਲ ਇਹਨਾਂ ਦਾ ਰੈਵਨਿਊ ਜਿਹੜਾ ਬਹੁਤ ਡਾਊਨ ਹੋ ਗਿਆ, ਸਿੰਪਲੀ ਬਿਕੋਜ਼ ਐਪਲ ਜਿਹੜੇ ਉਹ ਲੋਕੀ ਓਨ ਕਰਦੇ ਐਪਲ ਨੂੰ, ਉਹਨਾਂ ਕੋਲ ਪਾਵਰ ਆ ਹੁਣ ਕਿ ਉਹ ਕੱਲੀ ਐਪਸ ਨੂੰ ਅਲਾਓ ਕਰੋਗੇ ਕਿ ਇਹ ਐਪ ਮੇਰੀ ਐਕਟੀਵਿਟੀ ਟਰੈਕ ਕਰ ਸਕਦੀ ਜਾਂ ਨਹੀਂ, ਤੇ ਜਿਹੜੀ ਵੀ ਐਪ ਉਹ ਕਿਹੜਾ ਡੇਟਾ ਟਰੈਕ ਕਰ ਸਕਦੀ ਤੁਹਾਡਾ, ਉਹਨਾਂ ਨੂੰ ਤੁਹਾਨੂੰ ਕਲੀਅਰਲੀ ਬਲੈਕ ਐਂਡ ਵਾਈਟ ਦੱਸਣਾ ਪਏਗਾ। ਉਹਦੇ ਕਰਕੇ ਜਿੰਨੀਆਂ ਵੀ ਐਡਵਰਟਾਈਜ਼ਮੈਂਟ ਕੰਪਨੀਆਂ, ਸਾਰਿਆਂ ਦਾ ਰੈਵਨਿਊ ਡਾਊਨ ਆ, ਬਿਕੋਜ਼ ਕਾਫੀ ਲੋਕੀ ਦੁਨੀਆ ਦੇ ਵਿੱਚ ਐਪਲ ਦੀਆਂ ਡਿਵਾਈਸਿਸ ਯੂਜ਼ ਕਰਦੇ ਆ, ਜਿਹਦੇ ਕਰਕੇ ਉਹ ਐਡਵਰਟਾਈਜ਼ਮੈਂਟ ਨਹੀਂ ਕਰ ਪਾਉਂਦੇ ਪਰਸਨਲਾਈਜ਼, ਤੇ ਉਹਨਾਂ ਦੇ ਰੈਵਨਿਊ ਜਿਹੜੇ ਆ ਬਹੁਤ ਡਾਊਨ ਹੋ ਗਏ ਆ ਉਸੇ ਕਰਕੇ। ਸੋ ਦਿਸ ਇਜ਼ ਵਾਈ ਬਿਕੋਜ਼ ਦੇ ਰੈਵਨਿਊ ਇਜ਼ ਡਾਊਨ, ਆਲ ਦੀ ਸੋਸ਼ਲ ਮੀਡੀਆ ਕੰਪਨੀਜ਼ ਬਿਗੇਸਟ ਸੋਰਸ ਆਫ ਇਨਕਮ ਇਜ਼ ਰੈਵਨਿਊ, ਤੇ ਜੇ ਉਹ ਰੈਵਨਿਊ ਘਟੀ ਜਾਊਗਾ ਤਾਂ ਉਹਨਾਂ ਦੇ ਜਿਹੜੇ ਫਿਊਚਰ ਰੈਵਨਿਊ ਐਕਸਪੈਕਟੇਸ਼ਨਸ ਆ ਉਹ 'ਤੇ ਵੀ ਡਿਪੈਂਡ ਕਰਦਾ ਹੁੰਦਾ। ਤੇ ਆਈ ਥਿੰਕ ਜਿੰਨਾ ਵੀ ਸੋਸ਼ਲ ਮੀਡੀਆ ਦਾ ਸਟਾਕ ਆ, ਆਈ ਹੈਵ ਬੌਟ ਲੋਟ ਸਨੈਪ ਜਦੋਂ ਡਰੋਪ ਹੋਇਆ ਸੀਗਾ, ਬਿਕੋਜ਼ ਈਵਨ ਫॉर ਟੈਂਪਰੇਰੀ ਫਿਊ ਡੇਜ਼ ਆਈ ਕੈਨ ਸਟਿਲ ਬਾਈ ਇਟ ਐਂਡ enjoy it for a while temporarily, ਪਰ ਜਿੰਨਾ ਚਿਰ ਨੈਕਸਟ ਅਰਨਿੰਗਸ ਆਉਣੀਆਂ, ਹੋ ਸਕਦਾ ਕਿ ਹੋਰ ਡਿਪ ਹੋ ਜਾਵੇ, ਸੋ ਦੈਟਸ ਸਮਥਿੰਗ to really be careful about. ਜਿੰਨਾ ਵੀ ਸੋਸ਼ਲ ਮੀਡੀਆ ਦਾ ਡਿਪਸ ਆ, I buy them because ਜਿੰਨੀਆਂ ਵੀ ਡਿਪ ਆਉਣੀਆਂ ਆ, it attract big investments, ਤੇ ਸਨੈਪ ਦੇ ਵਿੱਚ ਵੀ ਸੇਮ ਹੀ ਇੱਦਾਂ ਹੋਇਆ ਸੀਗਾ। ਇਸ ਸਟੱਡੀ ਐਟ ਦਾ ਮੂਮੈਂਟ, ਸੋ ਲੈਟਸ ਸੀ ਕਿੱਦਾਂ ਮੰਡੇ ਰਿਐਕਟ ਕਰਦਾ, ਨੈਕਸਟ ਵੀਕ ਕਿੱਦਾਂ ਮਾਰਕੀਟ ਰਿਐਕਟ ਕਰਦੀ ਆ, ਇਟ ਵਿਲ ਬੀ ਆਲ ਅਕੋਰਡਿੰਗ ਟੂ Neo. Obviously Neo has been predicted over 50 to 60% rise in next coming months.
ਵੈਲ ਫਾਰਗੋ, JP Morgan ਵਾਲੇ ਨੇ, ਉਹਨਾਂ ਨੇ ਵੀ ਕਾਫੀ ਇਹਦੇ ਐਨਾਲਿਸਟ ਜਿਹੜੇ ਆ, ਉਹਨਾਂ ਨੇ ਇਹਦੀ ਗ੍ਰੇਡਿੰਗ ਬਹੁਤ ਹਾਈ ਕੀਤੀ ਨਹੀਂ ਉਹਦੀ। ਸਿੰਪਲ ਇਹਨਾਂ ਦੀ ਡਿਮਾਂਡ ਬਹੁਤ ਹੈ, ਤੇ ਦ ਵੇ ਦੇ ਐਕਸਪੈਂਡਿੰਗ ਆਲ ਅਰਾਊਂਡ ਦ ਵਰਲਡ ਇਟਸ ਵੈਰੀ ਫਾਸਟ ਪੇਸ ਨੈਕਸਟ ਟੂ ਟੈਸਲਾ। ਤੇ ਉਹਦੇ ਨਾਲ ਇਹਨਾਂ ਦੀ ਸ਼ੇਅਰਾਂ ਦੀ ਪ੍ਰਾਈਸ ਡੈਫੀਨਿਟਲੀ ਵਿਲ ਬੀ ਪੰਪਡ ਅਪ। ਸੇਮ ਟਾਈਮ ਡੋਂਟ ਫੋਰਗੇਟ Xpeng as well. Xpeng is one of the next company from China. Baidu is the third biggest company, so they all fighting with each other, getting the bigger share in the China. So there will be a big competition between Tesla, Neo, Xpeng, and Baidu in coming years. Lucid is definitely Lucid, ਤਾਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਪ੍ਰੋਡਕਟ ਹਲੇ ਆਉਣੇ ਆ ਮਾਰਕੀਟ ਦੇ ਵਿੱਚ, so all their future will be depend on how their feedback is from the customer. But long term, Lucid is one of the best companies to produce electronic cars. And Solana is up, I think, quite a lot, around over 20% up from yesterday, from last 7 days. Sorry. So it really ਤੁਹਾਡੇ ਆਪਣੀ ਡਿਪੈਂਡ ਕਰਦਾ ਤੁਸੀਂ ਲੈਣਾ ਚਾਹੁੰਦੇ ਆ। Solana is definitely been pumped to it targeted to $500, but ਕਦੋਂ ਹੋਊਗਾ? It's getting a good momentum, so let's see ਕਿੱਦਾਂ ਹੁੰਦਾ ਇਹਦਾ। That's why I always say to you guys, कोई भी crypto देखनी है, go on coin market cap. Don't just rely on one person view कि लेना चाहिए या नहीं लेना चाहिए. Look at their portfolio, look at their investment levels, market cap. Look at their ਕਿੰਨੇ quantities ਆ ਰਹੀਆਂ every day ਉਸ ਉਹਦੇ ਵਿੱਚ, ਤੇ ਕਿੰਨੀਆਂ red bars ਹੈ, ਕਿੰਨੀਆਂ green bars ਹੈ। The more green bars is a good signal for any crypto. But again, short sellers can do these green bars as well, but then ਇੱਕ ਵਾਰੀ ਉਹਨਾਂ ਨੇ ਸਾਰੀ ਇਨਵੈਸਟਮੈਂਟ ਕਰ ਲਈ, it can drop it to the big red. So always be very wisely think ਕਿ ਇਹਦਾ ਪੁਰਾਣਾ ਰਿਕਾਰਡ ਕਿੱਦਾਂ ਰਿਹਾ, ਜਿੰਨੀ ਵਾਰ ਵੀ ਇਹਦੇ ਚ green bars ਆਈਆਂ ਆ, is there any profit taking happened, ਜਾਂ it's been continuously pushed up. So Solana is one of them. So there was a massive profit taking on Solana recently, so look at it again, it's getting pumped back again, so keep an eye. What's your total portfolio? I think Chaudhary ji ਮੈਂ share ਕੀਤੀਆਂ ਵੀਡੀਓ ਪਾਸ ਦੇ ਵਿੱਚ ਆਪਣਾ portfolio, so have a look in my old videos, brother. ਹਾਂਜੀ, PayPal ਇਹ ਸਾਰੇ ਡਾਊਨ ਆ, simple because of the revenue. The PayPal ਦੇ ਉਦਾਂ ਵੀ PayPal will be back up anyway. PayPal is not something staying for long term. It's good to pick PayPal, ਜਿੰਨੀਆਂ ਵੀ ਇਹਨਾਂ ਦੀਆਂ ਆਉਣੀਆਂ ਆ ਟਿਪਸ ਇਦਾਂ ਦੀਆਂ, PayPal, Facebook, Snap. I have bought it, but these are temporary buys. So ਜੇ ਹੋਰ ਵੀ ਇਹਨਾਂ ਦੀ dip ਆਊਗੀ, I will buy more to get my average price down. ਤੇ and make the money as soon as even the $5-10 share ਦੀ ਪ੍ਰਾਈਸ ਵੱਧ ਜਾਂਦੀ ਆ, sell it. Simply this is how I do it. ਜਿਹੜਾ long term portfolio ਮੈਂ ਤੁਹਾਨੂੰ ਦੱਸਿਆ already ਕਿਹੜੇ ਮੈਂ buy ਕੀਤੇ ਆ, but ਜਿਹੜੇ ਇਹ ਆ ਮੈਂ every month ਜਿਹੜਾ buying and selling ਕਰਦਾ ਆ, it's just literally $5-10, sometime even few pence. It depend on ਕਿੰਨੀ ਪ੍ਰਾਈਸ ਹੈ ਉਸ ਸ਼ੇਅਰ ਉਸ ਕੰਪਨੀ ਦੀ। So yeah. I have no idea Bitcoin or other coins ਦੇ ਹੀ ਦੇਖਣੇ ਹੁੰਦੇ। coin market cap ਤੇ ਜਾ ਕਰੋ, ਕਿਉਂਕਿ ਮੈਂ ਨਵੇਂ coin ਦੇ ਵਿੱਚ ਸੱਚੀ ਨਹੀਂ ਇਨਵੈਸਟ ਕਰਦਾ, ਬਿਕੋਜ਼ ਮੇਰੇ ਕੋਲ ਇੰਨਾ ਟਾਈਮ ਵੀ ਨਹੀਂ ਹੈਗਾ, ਐਂਡ ਸੈਕੰਡ ਥਿੰਗ I'm trying to do other things in a life now. So ਜਦੋਂ ਮੈਂ ਰਿਟਾਇਰ ਹੋ ਗਿਆ, then I will have more time to do these things. But at the moment I would just concentrate on the main coins, and ਜੇ ਤੁਸੀਂ ਨਵੇਂ coin 'ਚ ਇਨਵੈਸਟ ਕਰਨਾ ਹੈ, only invest the money you don't need. Workhorse, I think I got a video about Workhorse. I still got the same views as that video, so please have a look at the video. I explain people in very detail. Thank you ਜੀ ਮਨਜਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਰਿਵਿਊ ਦਾ IPO ਨਹੀਂ ਯਾਰ, ਮੈਂ ਤੁਹਾਨੂੰ ਦੱਸਿਆ ਕਿ ਮੈਂ ਸ਼ੇਅਰ ਕਰ ਦੂੰਗਾ ਜਦੋਂ ਮੇਰੇ ਕੋਲ ਕੋਈ ਨਿਊਜ਼ ਆਈ। ਹਾਲੇ ਤਾਂ ਉਹਨਾਂ ਨੇ SEC ਦੇ ਵਿੱਚ ਪੇਪਰ ਦਾਖਲ ਕੀਤੇ ਆ। ਬਹੁਤ ਸਾਰੀਆਂ ਕੰਪਨੀਆਂ ਤੁਹਾਨੂੰ ਮਿਸਲੀਡ ਕਰ ਰਹੀਆਂ ਕਿ ਪ੍ਰੀ ਇਨਵੈਸਟ ਇਨ ਰਿਵਿਊਨ ਐਂਡ ਸਟਫ, but they haven't got any details at the moment. So ਜਦੋਂ detail ਆਈ ਰਿਵਿਊਨ ਦੀ, it will be all in the news everywhere as well, and it's one of the most weighted companies at the moment. But it all depend on ਕਿ ਉਹਨਾਂ ਦਾ minimum requirements ਕੀ ਆ ਇਨਵੈਸਟ ਕਰਨ ਲਈ,
ਤੇ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨਸ ਕੀ ਆ। ਸੋ ਆਈ ਵਿਲ ਟਰਾਈ ਟੂ ਐਕਸਪਲੇਨ ਐਜ਼ ਮਚ ਐਜ਼ ਪੋਸੀਬਲ ਜਦੋਂ ਮੇਰੇ ਕੋਲ ਕੋਈ ਨਿਊਜ਼ ਆਈ। I buy social media dip I bought Facebook. Remember last time ਮੈਂ ਤੁਹਾਨੂੰ ਦੱਸਿਆ ਸੀ ਮੈਂ Facebook ਦੀ dip buy ਕੀਤੀ ਆ। I'm already up on Facebook. I bought a Snap as well last week. So I don't know if I'm up. I don't think so. I'm up. I only bought it Friday anyway. ਤੇ it all depend on really ਹੁਣ next week few ਵੀਕਾਂ ਪਰ ਕੋਈ ਵੀ ਇਹ ਕੰਪਨੀਆਂ ਸਨੈਪ ਹੋ ਗਈ, ਫੇਸਬੁੱਕ ਹੋ ਗਈ ਜਾਂ ਹੋਰ ਵੀ ਜਿੱਦੀਆਂ ਵੀ ਕੰਪਨੀਆਂ ਇਹਨਾਂ ਦਾ ਰੈਵਨਿਊ ਇਜ਼ ਗੈਟਿੰਗ ਅਫੈਕਟਡ ਮੈਸਿਵਲੀ ਬਿਕਾਜ਼ ਦੇ ਆਲ ਸਰਵਾਈਵ ਔਨ ਐਡਵਰਟਾਈਜ਼ਮੈਂਟ ਰੈਵਨਿਊ ਤੇ ਐਪਲ ਦੇ ਜਿਹੜੇ ਨਿਊ ਪ੍ਰਾਈਵੇਸੀ ਕੰਟਰੋਲ ਆ ਉਹਦੇ ਕਰਕੇ ਇਹਨਾਂ ਦਾ ਰੈਵਨਿਊ ਜਿਹੜਾ ਆ ਬਹੁਤ ਡਾਊਨ ਜਾ ਰਿਹਾ ਸੋ ਬੀ ਵੈਰੀ ਕੇਅਰਫੁਲ ਸੋ ਯਾ ਕਦੋਂ ਉੱਪਰ ਜਾ ਸਕਦਾ ਫੇਸਬੁੱਕ ਇਜ਼ ਆਲਰੇਡੀ ਅਪ ਫਰੋਮ ਦ ਟਾਈਮ ਆਫ ਇਟਸ ਡਿਪ ਮੈਂ ਹੁਣ ਤਾਂ ਨਹੀਂ ਦੇਖਿਆ ਪਰ I can have a look. ਸੋ ਆ ਫਰਾਈਡੇ ਦੀ ਆ ਫੇਸਬੁੱਕ ਓਬਵੀਅਸਲੀ ਫਰਾਈਡੇ ਦੀ ਡਿਪ ਤੋਂ ਤਾਂ ਹਾਲੇ ਨਹੀਂ ਇਹ ਉੱਭਰਿਆ ਪਰ ਦਿਸ ਇਜ਼ ਹਾਊ ਜਦੋਂ ਮੈਂ ਡਿਪ ਬਾਈ ਕੀਤੀ ਸੀਗੀ ਦੈਨ ਫੇਸਬੁੱਕ ਹੈਡ ਬਿਗ ਜੰਪ ਆਫਟਰ ਦੈਟ ਓ ਸੌਰੀ ਦਿਸ ਵੇ big jump after that so then ਜਦੋਂ ਇੱਥੇ jump ਹੋਇਆ ਸੀ I will actually show you if I can show my trade 212 so then it's a drop this is a Friday's drop on Facebook all drop this happened simply because of the advertisement fair ਜਿਹੜਾ revenue fair ਆ ਇਹਨਾਂ ਕੰਪਨੀਆਂ ਦੇ ਵਿੱਚ ਉਹਦੇ ਕਰਕੇ ਸਾਰਾ ਜਿੰਨਾ ਸੋਸ਼ਲ ਮੀਡੀਆ ਕੰਪਨੀਆਂ ਦੇ ਵਿੱਚ ਡਿਪ ਆਈ ਆ ਫਰਾਈਡੇ so let's look at the snap as well ਸੋ ਆ ਸਨੈਪ ਦਾ ਆ ਲੁੱਕ ਦੈਟਸ ਅ ਫਰਾਈਡੇ ਡਿਪ ਠੀਕ ਹੈ ਸਨੈਪ ਦੇ ਵਿੱਚ ਤਾਂ ਲਾਸਟ 3 ਦਿਨ ਦੇ ਵਿੱਚ ਕੰਟੀਨਿਊਸ ਰੈਡ ਬਾਰ ਸੀਗੀਆਂ ਸੋ ਆਲਰੇਡੀ ਪੀਪਲ ਵਾਸ ਸੈਲਿੰਗ ਸਨੈਪ ਸ਼ੇਅਰਸ ਬਿਕਾਜ਼ ਐਵਰੀਬਾਡੀ ਨਿਊ ਜਿਨ੍ਹਾਂ ਨੂੰ ਐਪਲ ਦੀ ਪ੍ਰਾਈਵੇਸੀ ਕੰਟਰੋਲ ਦਾ ਪਤਾ ਨਵੇਂ ਦਾ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਕਿ ਜਿਹੜਾ ਐਪਲ ਦਾ ਸਟਾਕ ਆ ਇਟਸ ਐਪਲ ਇਜ਼ ਪੁਸ਼ਿੰਗ ਲੋਡਸ ਆਫ ਸੋਸ਼ਲ ਮੀਡੀਆ ਕੰਪਨੀਜ਼ ਟੂ ਦ ਫਲੋਰ ਸੋ ਆ ਟਵਿੱਟਰ ਆ ਸੋ ਜਿੰਨੀਆਂ ਵੀ ਸੋਸ਼ਲ ਮੀਡੀਆ ਕੰਪਨੀਆਂ ਆ ਇਹ ਸਾਰਾ ਆ ਜਿੰਨੀਆਂ ਵੀ ਡਿਪਸ ਆ ਨਾ these are just a temporary dips so it's good to buy these ones long term ਲਈ yeah ਜਿੰਨੀਆਂ ਵੀ ਸੋਸ਼ਲ ਮੀਡੀਆ ਕੰਪਨੀਆਂ ਮੋਸਟਲੀ ਸਾਰੀਆਂ ਡਾਊਨ ਆ so it's a chance possibly of buying a dip and make money in short term and sell it as soon as you make some money out of it that's what I do it's not financial advice ਆਪਣੀ ਰਿਸਰਚ ਕਰੋ ਭਾਈ before you buy it ਮੈਂ ਤਾਂ ਸਿਰਫ ਇਹ ਦੱਸ ਸਕਦਾ ਕਿ ਮੈਂ ਕੀ ਕਰਦਾ ਆ rest of the things up to you guys ਜ਼ਰੂਰ ਸਰਚ ਜ਼ਰੂਰ ਕਰਿਆ ਕਰੋ ਮੇਰਾ ਹੋਲ ਪਰਪਸ ਇਸ ਚੈਨਲ ਦਾ ਇਹ ਹੈ ਕਿ ਐਜੂਕੇਟ ਕਰਨਾ ਤੁਹਾਨੂੰ ਕਿ ਕਿੱਦਾਂ ਇਹਨਾਂ ਚੀਜ਼ਾਂ ਨੂੰ ਦੇਖੀਦਾ ਕਿੱਦਾਂ ਆਪਣੇ ਡਿਸੀਜ਼ਨ ਬਣਾਈਦੇ ਆ you know this is why I do these little tricks ਜਿੱਦਾਂ ਮੈਂ ਸੋਚਦਾ ਆ ਜਿੱਦਾਂ ਮੈਂ ਜ਼ਰੂਰੀ ਨਹੀਂ ਹੁੰਦਾ ਤੁਹਾਨੂੰ ਬਹੁਤ ਟੈਕਨੀਕਲ ਨੌਲੇਜ ਹੋਣੀ ਚਾਹੀਦੀ ਚਾਰਟਸ ਦੀ ਜਾਂ ਤੁਹਾਨੂੰ ਬਹੁਤ ਟੈਕਨੀਕਲ ਨੌਲੇਜ ਹੋਣੀ ਚਾਹੀਦੀ ਆ ਕਈ ਲੋਕੀ ਮੈਂ ਦੇਖਿਆ ਇੱਕ ਆਪਣੀ ਕੁੜੀ ਆ ਕਰਦੀ ਕਹਿੰਦੀ ਉਹ ਜੇ ਤੁਸੀਂ ਸਟਾਕ ਮਾਰਕੀਟ 'ਚ ਵਧੀਆ ਕਰਨਾ ਆ ਤਾਂ ਨਿਊਜ਼ ਦੇਖਣੀ ਬੰਦ ਕਰ ਦਿਓ ਐਂਡ ਆਮ ਕੰਪਲੀਟਲੀ ਆਪੋਜ਼ਿਟ ਦੈਟ ਆ ਵਾਚ ਨਿਊਜ਼ ਐਂਡ ਮੇਕ ਮਨੀ ਬਿਕਾਜ਼ ਜੇ ਤੁਸੀਂ ਇਦਾਂ ਦੇ ਸਟੂਪਿਡ ਜਿਹੇ ਕੰਮ ਕਰਨੇ ਕਿ ਨਿਊਜ਼ ਛੱਡ ਦੇਣੀ ਆ ਹਾਊ ਡੂ ਯੂ ਨੋ ਕਿ ਕੰਪਨੀਆਂ ਕੀ ਕਰ ਰਹੀਆਂ ਆ ਕੰਪਨੀਆਂ ਦੇ ਵਿੱਚ ਕੀ ਹੋ ਰਿਹਾ ਆ ਵਾਟਸ ਅਫੈਕਟਿੰਗ ਦ ਕੰਪਨੀਜ਼ ਵਾਟਸ ਨਾਟ ਅਫੈਕਟਿੰਗ ਦ ਕੰਪਨੀਜ਼
ਯੂ ਡੋਂਟ ਜਸਟ ਥਿੰਕ ਲੌਂਗ ਟਰਮ। ਸਟਾਕ ਮਾਰਕੀਟ ਨੂੰ ਦੋ ਤਰੀਕੇ ਨਾਲ ਯੂਜ਼ ਕਰੋ, ਇੱਕ ਲੌਂਗ ਟਰਮ ਜਿਹੜਾ ਆਪਣਾ ਪੋਰਟਫੋਲੀਓ ਰੱਖਣਾ, ਇੱਕ ਸ਼ਾਰਟ ਟਰਮ ਜਿਹੜਾ ਨਿਊਜ਼ ਡਰਿਵਨ ਹੁੰਦਾ ਆ, ਜਿਹੜਾ ਹਮੇਸ਼ਾ, ਪਰ ਇਹਦਾ ਮਤਲਬ ਇਹ ਨਹੀਂ ਕਿ ਨਿਊਜ਼ ਦੇਖਣੀ ਮਤਲਬ ਸਾਰੀ ਸ਼ੁਰੂ ਕਰ ਦਿਓ ਕਿ ਮਤਲਬ ਕੀ ਦੰਗੇ ਫਸਾਦ ਕੀ ਹੋ ਰਿਹਾ ਆ। ਇਟ ਡਜ਼ ਅਫੈਕਟ ਦ ਮਾਰਕੀਟ, ਦੰਗੇ ਫਸਾਦ ਵੀ, ਪਰ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਨਿਊਜ਼ ਕਨਸਨਟ੍ਰੇਸ਼ਨ ਹੋਣਾ ਚਾਹੀਦਾ ਕਿ ਫਾਈਨੈਂਸ਼ੀਅਲੀ ਹੋਣਾ ਚਾਹੀਦਾ, ਕਿ ਜਿਹੜੀਆਂ ਵਧੀਆ ਜਿੱਦਾਂ ਯਾਹੂ ਫਾਈਨੈਂਸ ਹੋ ਗਈ, ਗੂਗਲ ਫਾਈਨੈਂਸ ਹੋ ਗਈ, ਜਿਹੜੀਆਂ ਵਧੀਆ ਕੰਪਨੀਆਂ ਆ, ਜਿਹੜੀਆਂ ਰੀਅਲੀ ਟਰਾਂਸਪੇਰੈਂਟ ਨਿਊਜ਼ ਜਿਹੜੀਆਂ ਤੁਹਾਨੂੰ ਦਿੰਦੀਆਂ, ਦੇ ਨਾਟ ਇਨਫਲੂਐਂਸਡ ਬਾਈ ਐਨੀ ਪ੍ਰਾਈਵੇਟ ਕੰਪਨੀਜ਼ ਔਰ ਐਨੀਥਿੰਗ, ਤਾਂ ਉਹ ਬਹੁਤ ਜ਼ਰੂਰੀ ਹੈ ਇਹਨਾਂ ਦਾ ਡੇਟਾ ਪੜ੍ਹਨਾ, ਇਹਨਾਂ ਦੇ ਵਿੱਚ ਕੀ ਹੋ ਰਿਹਾ। I haven't, with the Shiba, to be honest, ਮੈਂ ਜਿੱਦਾਂ ਬਾਰ-ਬਾਰ ਤਾਂ ਮੈਂ ਇਹੀ ਕਹਿਣਾ ਹੁੰਦਾ ਕਿ I really got I really got no confidence in Shiba, ਪਰ obviously Shiba ਨੇ ਜਿੱਦਾਂ ਪਹਿਲਾਂ ਪੰਪ ਕੀਤਾ ਸੀਗਾ, um, it's a different story now comparing to what it was doing before. So this new jump coming in Shiba is completely different. It can't touch all-time high Shiba ਨੂੰ, it might be Shiba is booming 300%, 500% future ਦੇ ਵਿੱਚ ਕੁਛ ਵੀ ਹੋ ਸਕਦਾ ਆ, but at the moment what's driving Shiba, nobody knows actually. ਜਿੰਨੇ ਵੀ ਆ ਸਿਨੇਮਾ ਦੇ ਸ਼ੇਅਰ ਆ, ਪਲੀਜ਼, ਆਈ ਥਿੰਕ ਆਈ ਹੈਵ ਸ਼ੇਅਰਡ ਇਟ ਕੁਆਇਟ ਲੋਟ ਆਫ ਟਾਈਮ। ਮੈਂ ਪਹਿਲਾਂ ਵੀ ਸਿਨੇਮਾ ਕੰਪਨੀਆਂ, AMC ਵਗੈਰਾ, ਹੋਰ ਵੀ ਆਈਡੈਕਸ ਜਾਂ ਹੋਰ ਵੀ ਜਿੰਨੀਆਂ ਵੀ ਕੰਪਨੀਆਂ ਆ, ਦੇ ਨਾਟ ਗੋਇੰਗ ਟੂ ਮੇਕ ਪ੍ਰੋਫਿਟ ਇਨ ਨੈਕਸਟ 4 to 5 years, 2-3 years at least, they're not going to make profit. Simply there's no demand of cinema left that much, even though people still go watch movies, but it's not as good as it used to be pre lockdown level. ਤੇ ਜਿੰਨਾ ਵੀ ਇਹਨਾਂ ਕੰਪਨੀਆਂ ਦਾ ਖਰਚਾ ਹੋਇਆ ਆ ਸਿਨੇਮੇ ਬੰਦ ਰੱਖਣ ਦਾ, ਜਾਂ ਜਿੰਨਾ ਵੀ ਇਹਨਾਂ ਦਾ ਲਾਸ ਹੈ, ਇਟ ਵਿਲ ਟੇਕ them really long time to recover. ਹਾਂ, ਜੇ ਤੁਸੀਂ long time ਸੋਚਦੇ ਆ, then it's worth buying their stock and forget about it for few years, and then you will make good money. ਜੇ ਤੁਸੀਂ ਬਾਏ ਕਰਨਾ ਹੈ ਸਿਨੇਮਾ ਕੰਪਨੀਆਂ ਦਾ ਸਟਾਕ, ਉਹਨੂੰ ਲੌਂਗ ਟਾਈਮ ਲਈ ਸੋਚੋ, ਡੋਂਟ ਜਸਟ ਥਿੰਕ ਅਬਾਊਟ ਸ਼ਾਰਟ ਟਰਮਸ। ਹਾਂ, ਜੇ ਕੋਈ ਜਿੱਦਾਂ ਹੁਣ ਮੰਨ ਲਓ ਕੋਈ ਕੰਪਨੀ ਜਿੱਦਾਂ ਸਿਨੇ ਵਰਲਡ ਦਾ ਆਇਆ ਸੀਗਾ ਰੀਸੈਂਟਲੀ ਕਿ ਇਟ ਮਾਈਟ ਵੀ ਕੈਨ ਗੈਟ ਟੇਕਨ ਓਵਰ ਬਾਏ ਚਾਈਨੀਜ਼ ਕੰਪਨੀ, ਤਾਂ ਇਹਨਾਂ ਦਾ ਸਟਾਕ ਪੰਪ ਹੋਇਆ ਸੀ, ਦੈਨ ਆਫਟਰ ਦ ਨਿਊਜ਼ ਇਟ ਗੋਟ ਡਰੌਪ ਅਗੇਨ। ਸੋ ਇਦਾਂ ਦੀ ਨਿਊਜ਼ ਦੇ ਨਾਲ ਯੂ ਕੈਨ ਮੇਕ ਮਨੀ ਡੈਫੀਨਿਟਲੀ, ਜੇ ਤੁਹਾਨੂੰ ਲੱਗਦਾ ਕਿ ਹਾਂ ਇਹ ਕੰਪਨੀ ਮਾਈਟ ਕੈਨ ਗੈਟ ਟੇਕਨ ਓਵਰ ਬਾਏ ਡਿਫਰੈਂਟ ਕੰਟਰੀਜ਼, ਜਿਹੜੇ ਹੁੰਦੇ ਆ ਇਹਨਾਂ ਦੇ ਗਰੁੱਪ, ਇਨਵੈਸਟਮੈਂਟ ਗਰੁੱਪਸ ਹੁੰਦੇ ਆ, they it can drive temporarily the stock prices, so you can make the most of these kind of newses. ਹਾਏ ਰੱਬਾ, ਸਾਰੇ ਸ਼ੀਬਾ ਦੇ ਪਿੱਛੇ ਪਏ ਆ ਭਾਈ। ਆਈ ਥਿੰਕ ਸ਼ੀਬਾ ਦੇ ਬਾਰੇ ਆਪਾਂ ਬਹੁਤ ਵਾਰੀ ਗੱਲ ਕਰ ਚੁੱਕੇ ਆ, ਸੌਰੀ ਬ੍ਰਦਰ। ਹੁਣ ਤਾਂ ਮੇਰਾ ਤਾਂ ਸਿਰ ਦੁਖਣ ਲੱਗ ਪਿਆ ਸ਼ੀਬਾ ਦਾ ਨਾਂ ਸੁਣ ਕੇ। ਇਟਸ ਡੂਇੰਗ ਵੈਲ ਸ਼ੀਬਾ obviously, so just keep an eye. ਸ਼ੀਬਾ ਦਾ ਤਾਂ ਇਹ ਆ, ਮੇਰੀ ਪਹਿਲਾ ਸਟ੍ਰੈਟਜੀ ਇਹ ਹੁੰਦੀ ਸੀ ਕਿ ਬਾਏ ਦਾ ਡਿਪ ਸੈਲ ਦਾ ਹਾਈ, ਬਾਏ ਦਾ ਡਿਪ ਸੈਲ ਦਾ ਹਾਈ। ਸ਼ੀਬਾ ਦੇ ਵਿੱਚ ਹਮੇਸ਼ਾ ਇਦਾਂ ਰਿਹਾ, ਪਰ ਦਿਸ ਇਜ਼ ਸਮਥਿੰਗ ਡਿਫਰੈਂਟ। I don't know what it is. It looks like some private group or something investing massively into Shiba. ਨਹੀਂ ਜੀ, ਮੈਂ ਰੈਗੂਲਰ ਆਨਲਾਈਨ ਆਉਣਾ ਆ। ਹਾਂਜੀ, ਮੈਂ ਆਈ ਡੋਂਟ ਕਮ ਆਨਲਾਈਨ ਐਵਰੀ ਵੀਕ ਇਨ ਟਰਮਸ ਆਫ ਮੋਰ ਦੈਨ 1 or 2 times a week. ਇੱਕ ਦੋ ਵਾਰੀ ਮੈਂ ਟਰਾਈ ਕਰਦਾ ਹੁੰਦਾ ਕਿ ਆਨਲਾਈਨ ਆਵਾਂ, ਬਿਕਾਜ਼ I got quite busy hands as well. Okay guys, I'm gonna go offline now. Enjoy the Sunday. ਫਿਲਮ ਦੇਖੋ ਕੋਈ, ਤੇ ਇੰਜੋਏ ਕਰੋ ਫੈਮਿਲੀ ਦੇ ਨਾਲ, ਐਂਡ ਹੈਵ ਅ ਲਵਲੀ ਡੇ। ਬਾਏ ਨਾਓ ਪੇ ਲੇਟਰ ਸਟਾਕ ਇੰਨਾ ਜ਼ਰੂਰ ਧਿਆਨ ਰੱਖਿਓ, ਬਹੁਤ ਸਾਰੀਆਂ ਬਾਏ ਨਾਓ ਪੇ ਲੇਟਰ ਕੰਪਨੀਆਂ ਆਈਆਂ ਤੇ ਡਿਸਟਰੋਏ ਹੋ ਚੁੱਕੀਆਂ ਆ। ਸੋ ਟੈਂਪਰੇਰੀ ਇਜ਼ ਓਕੇ, ਨਾਟ ਲੌਂਗ ਟਰਮ। ਬਾਏ ਨਾਓ ਪੇ ਲੇਟਰ ਕੰਪਨੀਆਂ ਆ ਜਿਹੜੀਆਂ, ਇਹਨਾਂ 'ਚ ਲੋਕੀ ਲੋਨ ਲੈ ਕੇ ਡਿਫਾਲਟ ਬਹੁਤ ਛੇਤੀ ਹੁੰਦੇ ਆ, ਸੋ ਦੇ ਲੋਸ ਲੋਟ ਆਫ ਦੇਅਰ ਮਨੀ। ਨੋ ਬਾਏ ਨਾਓ ਪੇ ਲੇਟਰ ਕੰਪਨੀ ਐਵਰ ਹੈਡ ਸਕਸੈਸ ਮਾਰਕੀਟ ਦੇ ਵਿੱਚ ਇੰਨੀ ਵੱਡੇ ਲੈਵਲ ਦੇ ਉੱਤੇ, ਤਾਂ ਸੋ ਜਸਟ ਬੀ ਕੇਅਰਫੁਲ ਅਬਾਊਟ ਥੀਸ ਕੰਪਨੀ ਸਟਾਕ। ਓਕੇ ਗਾਇਸ, I'm gonna go offline. Thank you very much. Have a lovely day, guys. Have a lovely day. ਕਿੱਦਾਂ ਬੰਦ ਕਰੀਦਾ ਹੁੰਦਾ ਲਾਈਵ? ਇੱਥੇ ਹੋਣੀ ਆ। Thank you, guys. Have a lovely day.